ਵੀ ਨਿਸ਼ਾਨ ਸਾਹਿਬ ਚੜ੍ਹਨ ਨਾਲ ਕੋਈ ਵੱਡੀ ਕਤਾਹੀ ਨਹੀਂ ਹੋਈ ਤਾਂ ਕੋਈ ਉੱਥੇ ਮੁੰਡਾ ਸਾਡਾ ਵੀਰ ਭੈਣ ਦਾ ਅਰੈਸਟ ਹੁੰਦਾ, ਮੋਰਚਾ ਵੀ ਅੱਧ ਨਾਲੋਂ ਵੱਧ ਇਹਨਾਂ ਨੇ ਜਿੱਤਿਆ ਹੁੰਦਾ। CRP ਫੋਰਸ ਨੂੰ ਖੜਾ ਕਹਿੰਦਾ ਸੀਗਾ ਵੀ ਅਸੀਂ ਤੁਹਾਡੇ ਤੋਂ ਡਰਦੇ ਨਹੀਂ, ਪੱਗ ਲੈ ਕੇ ਜਾਣੀ ਉਹਨਾਂ ਚਿਰ ਜਾਣਾ ਨਹੀਂ। ਯਾਦ ਆ ਤੁਹਾਨੂੰ ਬਾਬਾ ਜੱਗੀ? ਭਾਰਤ ਸਰਕਾਰ ਵੱਲੋਂ ਕਿਸਾਨਾਂ ਖਿਲਾਫ ਬਣਾਏ ਗਏ 3 ਬਿੱਲਾਂ ਦੇ ਵਿਰੋਧ ਵਿੱਚ ਭਾਰਤ ਤੋਂ ਇਲਾਵਾ ਵਿਦੇਸ਼ਾਂ ਵਿੱਚ ਵੀ ਕਾਫੀ ਰੋਸ ਪਾਇਆ ਜਾ ਰਿਹਾ ਹੈ। ਜਿੱਥੇ ਦਿੱਲੀ ਦੀਆਂ ਬਰੂਹਾਂ ਉੱਤੇ ਕਿਸਾਨ ਪਿਛਲੇ 3 ਮਹੀਨਿਆਂ ਦੇ ਕਰੀਬ ਸਮੇਂ ਤੋਂ ਬੈਠੇ ਹੋਏ ਨੇ, ਉੱਥੇ ਹੀ ਵਿਦੇਸ਼ਾਂ ਵਿੱਚ ਵੀ ਵੱਖ-ਵੱਖ ਥਾਵਾਂ ਉੱਤੇ ਰੋਸ ਪ੍ਰਦਰਸ਼ਨ ਹੋ ਰਹੇ ਨੇ। ਇਸ ਅੰਦੋਲਨ ਦੀ ਹਮਾਇਤ ਹਰ ਵਰਗ ਦੇ ਲੋਕਾਂ ਵੱਲੋਂ ਆਪਣੇ-ਆਪਣੇ ਢੰਗ ਦੇ ਨਾਲ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ ਕੈਲੀਫੋਰਨੀਆ ਦੇ ਸ਼ਹਿਰ ਟ੍ਰੇਸੀ ਵਿਖੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਪ੍ਰਕਾਸ਼ ਦੇ ਖੁੱਲ੍ਹੇ ਮੈਦਾਨ ਵਿੱਚ ਮਹਾ ਪੰਚਾਇਤ ਦਾ ਆਯੋਜਨ ਕੀਤਾ ਗਿਆ। ਇੱਕ ਤਰ੍ਹਾਂ ਦੀ ਪਹਿਲੀ ਵਿਦੇਸ਼ੀ ਧਰਤੀ ਉੱਤੇ ਹੋਣ ਵਾਲੀ ਮਹਾ ਪੰਚਾਇਤ ਸੀ। ਨਾਰਦਰਨ ਕੈਲੀਫੋਰਨੀਆ ਦੇ ਬਹੁਤ ਸਾਰੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਅਤੇ ਸਿੱਖ ਜਥੇਬੰਦੀਆਂ ਦੇ ਸਹਿਯੋਗ ਨਾਲ ਹੋਏ ਇਸ ਸਮਾਗਮ ਵਿੱਚ ਭਾਰੀ ਗਿਣਤੀ ਵਿੱਚ ਸੰਗਤ ਨੇ ਹਿੱਸਾ ਲਿਆ। ਠੰਡ ਹੋਣ ਦੇ ਬਾਵਜੂਦ ਵੀ ਸੰਗਤ ਖੁੱਲ੍ਹੇ ਮੈਦਾਨ ਵਿੱਚ ਅੰਤ ਤੱਕ ਆਏ ਆਗੂਆਂ ਦੇ ਵਿਚਾਰ ਸੁਣਦੀ ਰਹੀ। ਸਿੱਖ ਆਗੂਆਂ ਤੋਂ ਇਲਾਵਾ ਅਮਰੀਕਨ ਆਗੂਆਂ ਨੇ ਵੀ ਵਿਸ਼ੇਸ਼ ਤੌਰ ਉੱਤੇ ਸਿੱਖ ਪੰਚਾਇਤ ਨੂੰ ਸੰਬੋਧਨ ਕੀਤਾ। ਇਹਨਾਂ ਵਿੱਚ ਅਸੈਂਬਲੀ ਮੈਂਬਰ ਐਡਮ ਗ੍ਰੇ, ਅਸੈਂਬਲੀ ਮੈਂਬਰ ਹੀਥ ਫਲੋਰਾ, ਸਟੋਕਟਨ ਦੇ ਕੌਂਸਲ ਮੈਂਬਰ ਡੈਨ ਰਾਈਟ, ਸੈਨ ਵਾਕੀਨ ਕਾਉਂਟੀ ਦੇ ਸੁਪਰਵਾਈਜ਼ਰ ਮੈਨੀ ਗਰੇਵਾਲ ਤੋਂ ਇਲਾਵਾ ਕਾਂਗਰਸਮੈਨ ਜੌਨ ਗੈਰਾਮੰਡੀ ਅਤੇ ਕਾਂਗਰਸਮੈਨ ਵਾਲਾ ਡਾਹੋ ਨੇ ਆਪਣੇ ਸੰਦੇਸ਼ ਭੇਜੇ, ਜੋ ਕਿ ਪੜ੍ਹ ਕੇ ਸੁਣਾਏ ਗਏ। ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਆਰਡੀਨੇਟਰ ਡਾਕਟਰ ਪ੍ਰੀਤਪਾਲ ਸਿੰਘ, ਪ੍ਰਧਾਨ ਜਸਵੰਤ ਸਿੰਘ ਹੋਠੀ, ਹਰਪ੍ਰੀਤ ਸਿੰਘ ਸੰਧੂ, ਦੀਪ ਸਿੰਘ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਆਗੂਆਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਅਤੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਕਿ ਕਿਸਾਨਾਂ ਖਿਲਾਫ ਬਣਾਏ ਗਏ 3 ਬਿੱਲ ਵਾਪਸ ਲਏ ਜਾਣ। ਅੰਦੋਲਨ ਦੌਰਾਨ ਜੇਲ੍ਹਾਂ ਵਿੱਚ ਡਕੇ ਕਿਸਾਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਅਤੇ ਅੰਦੋਲਨ ਦੌਰਾਨ ਸ਼ਹੀਦ ਹੋਏ ਪਰਿਵਾਰਾਂ ਦੀ ਸਾਰ ਲਈ ਜਾਵੇ। ਕਿਸਾਨ ਅੰਦੋਲਨ ਦੌਰਾਨ 26 ਜਨਵਰੀ ਨੂੰ ਸ਼ਹੀਦ ਹੋਏ ਨਵਰੀਤ ਸਿੰਘ ਦੇ ਦਾਦਾ ਜੀ ਹਰਦੀਪ ਸਿੰਘ ਡਿਬਡਿਬਾ, ਸੰਯੁਕਤ ਮੋਰਚੇ ਦੇ ਆਗੂ ਬਲਦੇਵ ਸਿੰਘ ਸਿਰਸਾ ਅਤੇ ਜਗਜੀਤ ਸਿੰਘ ਢੱਲੇਵਾਲ ਨੇ ਭਾਰਤ ਤੋਂ ਲਾਈਵ ਹੋ ਕੇ ਆਈਆਂ ਸੰਗਤਾਂ ਸਾਹਮਣੇ ਆਪਣੇ ਵਿਚਾਰ ਪੇਸ਼ ਕੀਤੇ। ਸਟੇਜ ਦੀ ਸੇਵਾ ਸੰਦੀਪ ਸਿੰਘ ਜੈਂਟੀ ਨੇ ਬਾਖੂਬੀ ਨਿਭਾਈ। ਇਸ ਦੌਰਾਨ ਉਹਨਾਂ ਨੇ ਕਿਸਾਨ ਮੋਰਚੇ ਬਾਰੇ ਆਪਣੇ ਵਿਚਾਰ ਵੀ ਪੇਸ਼ ਕੀਤੇ। ਦੁਨੀਆ ਦੇ ਹਰ ਇੱਕ ਕੋਨੇ ਵਿੱਚ ਵਸ ਰਿਹਾ ਹਰੇਕ ਪੰਜਾਬੀ ਇਸ ਵਕਤ ਕਿਸਾਨਾਂ ਦੇ ਨਾਲ ਖੜਾ ਹੈ ਤੇ ਸਰਕਾਰਾਂ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਰਿਹਾ। ਹੁਣ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ 2 ਲਫ਼ਜ਼, ਜੋ ਇਹ ਪ੍ਰੋਗਰਾਮ ਅੱਜ ਇੱਥੇ ਕੈਲੀਫੋਰਨੀਆ ਦੀ ਧਰਤੀ ਤੇ ਗੁਰਦੁਆਰਾ ਸਾਹਿਬ ਟ੍ਰੇਸੀ ਵਿਖੇ ਕੀਤਾ ਜਾ ਰਿਹਾ ਹੈ, ਇਸ ਦੇ ਪਿੱਛੇ ਤਕਰੀਬਨ ਸਾਡੇ ਇੱਥੋਂ ਨਾਰਦਰਨ ਕੈਲੀਫੋਰਨੀਆ ਦੀਆਂ ਈਵਨ ਕਿ ਸਾਊਥ ਬੇਕਰਸਫੀਲਡ ਫ੍ਰਿਜ਼ਨੋ ਤੱਕ ਸਾਰੇ ਜਿੰਨੇ ਗੁਰਦੁਆਰਾ ਸਾਹਿਬਾਨ ਨੇ, ਸਾਰਿਆਂ ਦੀਆਂ ਕਮੇਟੀਆਂ, ਇਸ ਤੋਂ ਬਿਨਾਂ ਹੋਰ ਵੀ ਜਿੰਨੇ ਐਕਟਿਵਿਸਟ ਜਾਂ ਜਥੇਬੰਦੀਆਂ ਦੇ ਵਿੱਚ ਕੰਮ ਕਰਨ ਵਾਲੇ ਸਿੰਘ ਨੇ, ਵੀਰ ਭੈਣ, ਸਾਰਿਆਂ ਵੱਲੋਂ ਪਿਛਲੇ 2-3 ਹਫ਼ਤਿਆਂ ਤੋਂ ਕਾਫੀ ਮਿਹਨਤ ਕੀਤੀ ਗਈ ਆ, ਜਿਸ ਕਰਕੇ ਤੁਸੀਂ ਸਾਰੇ ਅੱਜ ਇਸ ਪ੍ਰੋਗਰਾਮ 'ਚ ਇੱਥੇ ਪਹੁੰਚੇ ਹੋਏ ਹੋ। ਪ੍ਰੋਗਰਾਮ ਦਾ ਜੋ ਮੰਤਵ, ਜੋ ਸਾਡਾ ਮਨੋਰਥ ਆ ਇਸ ਪ੍ਰੋਗਰਾਮ ਨੂੰ ਕਰਨ ਦਾ, ਜੋ ਪਿੱਛੇ ਦਿੱਲੀ ਸਾਡੇ ਕਿਸਾਨਾਂ ਦੇ ਹੱਕਾਂ ਦੇ ਵਾਸਤੇ ਮੋਰਚਾ ਲੱਗਿਆ ਹੋਇਆ ਹੈ, ਉਸ ਦੇ ਬਾਰੇ ਕੋਈ ਵੀ ਵਿਸਤਾਰ ਦੇਣ ਦੀ ਲੋੜ ਨਹੀਂ। ਕੋਈ ਵੀ ਉਸ ਧਰਤੀ ਨੂੰ ਪਿਆਰ ਕਰਨ ਵਾਲਾ ਵੀਰ ਭੈਣ ਇਹੋ ਜਿਹਾ ਹੈ ਨਹੀਂ ਜਿਹੜਾ ਵੀ ਉੱਥੋਂ ਦੀ ਖਬਰ ਸੌਣ ਤੋਂ ਪਹਿਲਾਂ, ਆਖਰੀ ਖਬਰ ਸੌਣ ਤੋਂ ਪਹਿਲਾਂ ਸੌਂਦਾ ਨਹੀਂ, ਅਤੇ ਉੱਠਣ ਤੋਂ ਬਾਅਦ ਪਹਿਲੀ ਖਬਰ ਆ ਜਿਹੜੀ ਉੱਠ ਕੇ ਉੱਥੋਂ ਦੇ ਮੋਰਚੇ ਦੀ ਉਹ ਪੜ੍ਹਦਾ ਹੈ। ਇਸ ਲੈਵਲ ਤੱਕ ਇੰਨੀ ਮਤਲਬ ਸ਼ਿੱਦਤ ਨਾਲ ਹਰ ਇੱਕ ਵਿਦੇਸ਼ਾਂ 'ਚ ਬੈਠਾ ਵੀ ਵੀਰ ਭੈਣ ਇਸ ਮੋਰਚੇ ਨਾਲ ਜੁੜਿਆ ਹੋਇਆ ਹੈ। ਸਾਡੇ ਜਜ਼ਬਾਤਾਂ ਦੀ ਬਹੁਤ ਵੱਡੀ ਗੰਢ, ਬਹੁਤ ਵੱਡੀ ਸਾਂਝ ਹੈ ਉੱਥੋਂ ਦੀ ਧਰਤੀ ਨਾਲ, ਉੱਥੋਂ ਦੇ ਮੋਰਚੇ ਵਿੱਚ ਬੈਠੇ ਲੋਕਾਂ ਨਾਲ। ਆਪਾਂ ਇੱਥੇ ਪ੍ਰਦੇਸਾਂ ਦੇ ਵਿੱਚ ਬੈਠੇ ਆ, ਆਪਾਂ ਨੂੰ ਇੱਕ ਗਿਲਟ ਮਹਿਸੂਸ ਹੋ ਰਹੀ ਆ, ਇੱਕ ਸੈਡਨੈਸ ਮਹਿਸੂਸ ਹੋ ਰਹੀ ਆ ਵੀ ਆਪਾਂ ਵੀ ਇਸ ਵੇਲੇ ਦਿੱਲੀ ਉੱਥੇ ਕਾਹਤੇ ਨਹੀਂ ਹੈਗੇ, ਆਪਣੇ ਭੈਣ ਭਰਾਵਾਂ ਦੇ ਨਾਲ ਕਾਹਤੇ ਨਹੀਂ ਅੱਜ ਉੱਥੇ ਜੁੜ ਸਕਦੇ, ਖੜ ਉਹਨਾਂ ਦੇ ਨਾਲ ਮੋਢੇ ਦੇ ਮੋਢਾ ਨਾਲ ਜੁੜ ਕੇ ਆਪਾਂ ਉੱਥੇ ਕਾਹਤੇ ਨਹੀਂ ਅੱਜ ਹੋ ਸਕਦੇ। And that's actually very important to actually think about, because ਹੁਣ ਮੈਂ ਆਪਣਾ ਵੀ ਪਹਿਲਾਂ ਐਗਜ਼ਾਮਪਲ ਦਿੰਦੀ ਹਾਂ ਵੀ ਮੈਂ ਵੀ ਇੱਕ ਕਿਸਾਨ ਦੀ ਧੀ ਹਾਂ। ਬਹੁਤ ਮੇਰੇ ਫਾਦਰ ਦੇ ਸਾਈਡ ਅਤੇ ਮੇਰੇ ਮਦਰ ਦੇ ਸਾਈਡ ਖੇਤੀ ਕਰਦੇ ਆਏ ਆ। ਨਾਓ ਜੇ ਮੇਰੇ ਫਾਦਰ ਵੀ ਇੱਥੇ ਅੱਜ ਨਾ ਆਉਂਦੇ ਅਮਰੀਕਾ, ਅਤੇ ਮੈਂ ਹੁਣ ਮੇਰਾ ਤਾਂ ਚਲੋ ਇੱਥੇ ਜੰਮ ਪਾ ਲਿਆ,
right? If I wasn't born here, as well as meri bhi family, asi bhi as well as Delhi hona si. So it's very important that we actually recognize that today. And with that being said, that is actually why we apni hak di ladai hai, apni hoon di ladai hai. That is why we're here today. And jehdi Maha Pancayat, so that's actually inspired by what's happening in other cities. I'm Dan Wright, and I'm the elected representative for the City of Stockton's Council District 2, North Stockton. I'm here today to stand with you in support of the farmers in the Indian states of Punjab and Haryana who are peaceably protesting these 3 new domestic law changes that are affecting their livelihoods. Farming in India was already a difficult profession, and the Modi government's new laws make the job even harder, especially for small family farms. Obviously, there's only so much local governments here in California can do to enact changes overseas. However, I will always stand for basic freedoms and human rights wherever they are violated, both at home and around the world. I'm deeply concerned about the repression that the government forces against these peaceful demonstrators. It is wrong. Without farmers, there's no food. I applaud the hard work of the agricultural sector in Punjab and Haryana, and I'm proud to be here in solidarity with San Joaquin County residents who are saying no to the repression, no to the authoritarianism, and yes to freedom and the right to farm. You will always have an ally in the city of Stockton and in me as we work together for real human rights and equality in India and abroad. The government of India must stop their aggressive tactics against the men, women, and children who simply want to continue their way of life. I'm proud to be here to support India's farmers. ਪਿਛੇ ਵਾਲੇ ਸਮੇਂ ਜੀ ਬਹੁਤ ਸੰਘਰਸ਼ ਚੱਲੇ। ਕਿਸਾਨ ਜਥੇਬੰਦੀਆਂ ਨੇ 11 ਮੀਟਿੰਗਾਂ ਕੀਤੀਆਂ ਮੋਦੀ ਸਰਕਾਰ ਨਾਲ 11 ਤੇ ਉਹ ਆਪਣੇ ਸਟੈਂਡ ਤੇ ਬਿਲਕੁਲ ਡਿੱਗ ਰਹੇ ਵੀ ਅਸੀਂ ਕੋਈ ਸੌਦਾ ਨਹੀਂ ਚਾਹੁੰਦੇ, ਅਸੀਂ ਕੁਝ ਹੋਰ ਨਹੀਂ ਚਾਹੁੰਦੇ, ਅਸੀਂ ਬਿੱਲ ਰੱਦ ਕਰਾਉਣੇ। ਆਮ ਤੌਰ ਤੇ ਕੀ ਹੁੰਦਾ ਸੀ ਜਦੋਂ ਅਕਾਲੀ ਗੱਲਾਂ ਕਰਦੇ ਸੀ 2-3 ਮੀਟਿੰਗਾਂ ਦੇ ਵਿੱਚ ਹੀ ਉਹਨਾਂ ਦਾ ਇੰਨਾ ਜ਼ੋਰ ਪੈਂਦਾ ਸੀ ਵੀ ਉਹ ਇਹਨਾਂ ਨੂੰ ਢਾਹ ਕੇ ਉਹ ਫੈਸਲੇ ਕਰ ਲੈਂਦੇ। ਲੌਂਗੋਵਾਲ ਦੀ ਮਿਸਾਲ ਆਪਣੇ ਸਾਹਮਣੇ। ਪਰ ਇਹ ਮਿਡਲ ਕਲਾਸ, ਲੋਅਰ ਮਿਡਲ ਕਲਾਸ ਦੀ ਹੈ ਜਿੰਨੀਆਂ ਜਥੇਬੰਦੀਆਂ ਸਾਰੇ, ਇਹ 11 ਮੀਟਿੰਗਾਂ ਉਸ ਸਰਕਾਰ ਨੂੰ ਦੱਸਦੇ ਰਹੇ ਵੀ ਨਹੀਂ ਅਸੀਂ ਇਸ ਗੱਲ ਤੇ ਖੜੇ ਹਾਂ। ਸਰਕਾਰ ਕਹਿੰਦੀ ਵੀ ਅਸੀਂ ਬਿੱਲ ਰੱਦ ਨਹੀਂ ਕਰਦੇ, ਸੋਧਾਂ ਜਿਹੜੀਆਂ ਮਰਜ਼ੀ ਕਰ ਦਿਓ, ਕਰ ਲਓ। ਉਹ ਕਹਿੰਦੇ ਨਹੀਂ, ਇਹਦੇ ਵਿੱਚ ਵੀ ਤੁਹਾਡੀ ਜਿਹੜੀ ਚਲਾਕੀ ਅਸੀਂ ਜਾਣਦੇ ਹਾਂ। ਤੁਹਾਡੀ ਚਲਾਕੀ ਇਹ ਆ ਵੀ ਪਹਿਲੀ ਗੱਲ ਤਾਂ ਤੁਹਾਡਾ ਇਹ ਹੱਕ ਹੀ ਨਹੀਂ ਹੈ ਤੁਸੀਂ ਕਿਸੇ ਰਾਜ ਦੇ ਲਈ ਖੇਤੀ ਦੇ ਕਾਨੂੰਨ ਬਣਾ ਸਕੋ। ਇਹ ਸੈਂਟਰ ਸਬਜੈਕਟ ਨਹੀਂ ਹੈ, ਸਟੇਟ ਸਬਜੈਕਟ ਹੈ। ਭਾਵੇਂ ਤੁਸੀਂ ਕਾਨੂੰਨ ਆ ਜਿੰਨੀਆਂ ਅਸੀਂ ਚਾਹੁੰਦੇ ਨਹੀਂ ਵੀ ਤੁਸੀਂ ਇਹ ਬਣੇ, ਕਿਸਾਨ ਜਥੇਬੰਦੀਆਂ ਨੇ ਉਹ ਗੱਲ ਵੀ ਲੱਭ ਲਈ। ਫਿਰ ਤੁਸੀਂ ਦੇਖੋ ਜਿੰਨਾ ਕਿੱਦਾਂ ਵੀ ਮਰਜ਼ੀ ਉਹ 32 ਜਾਣੇ 40 ਜਾਣੇ ਲਗਾਤਾਰ ਉਹ ਲੜਾਈਆਂ ਲੜ ਰਹੇ ਆ। ਜਿਹੜੀ ਲੜਾਈ ਆ ਉਹ ਏਕੇ ਤੋਂ ਬਿਨਾਂ ਨਹੀਂ ਜਿੱਤੀ ਜਾਣੀ। ਦੂਜੀ ਗੱਲ, ਲੜਾਈ ਦੇ ਵਿੱਚ ਘੋੜੇ ਵੀ ਨਹੀਂ ਕਦੇ ਬਦਲੇ ਜਾਂਦੇ। 6 ਮਹੀਨੇ ਹੋ ਗਏ ਇਸ ਮੋਰਚੇ ਚੱਲਦੇ ਨੂੰ। ਜਿਹੜੀਆਂ 32 ਜਾਂ 40 ਕਿਸਾਨ ਜਥੇਬੰਦੀਆਂ ਅਸੀਂ ਚਾਹੁੰਦੇ ਹਾਂ ਉਹ ਹੀ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਣ, ਜਿੱਤ ਦਾ ਮੁਕਾਮ ਹਾਸਲ ਕਰਨ, ਤੇ ਜਿਹੜੀਆਂ ਹੋਰ ਸਾਡੇ ਤੋਂ ਜੋ ਮਦਦ ਕੀਤੀ ਜਾ ਸਕਦੀ ਅਸੀਂ ਉਹ ਕਰਨ ਨੂੰ ਤਿਆਰ ਹਾਂ। ਅਸੀਂ ਕਰਦੇ ਹਾਂ, ਅਸੀਂ ਕਰਾਂਗੇ ਵੀ। ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਨੇ ਆਪਣੇ ਨਾਲ ਨੌਜਵਾਨੀ ਨੂੰ ਕਿਵੇਂ ਤੋਰਨਾ, ਕਿਵੇਂ ਕਰਨਾ, ਉਹਨਾਂ ਦਾ ਹੀ ਸਭ ਕੁਝ ਇਹ ਕਰਨਾ। ਪਰ ਆਪਾਂ ਇਹ ਖਿਆਲ ਰੱਖਣਾ ਵੀ ਆਪਣਾ ਜਿਹੜਾ ਮੂੰਹ ਆ, ਆਪਣੀ ਜਿਹੜੀ ਲੜਾਈ ਆ ਉਹ ਮੋਦੀ ਸਰਕਾਰ ਵਾਲੇ ਪਾਸੇ ਚਾਹੀਦੀ ਆ। ਸਰਕਾਰਾਂ ਦੇ ਕੋਲ ਬਹੁਤ ਤਰੀਕੇ ਆ, ਉਹ ਆਪਣੀ ਡਰਮ ਬੀਟਿੰਗ ਕਰਦੇ ਆ, ਉਹ ਕਰਕੇ ਆਪਣੀਆਂ ਗੱਲਾਂ ਸਿੱਟਦੇ। ਪਰ ਆਪਾਂ ਆਪਣਾ ਮੂੰਹ ਸਿਰਫ ਕਿਸਾਨਾਂ ਦੇ ਵਾਲੇ ਪਾਸਿਓਂ ਹੋ ਕੇ ਮੋਦੀ ਨੂੰ ਢਾਉਣਾ, ਵਾਪਸ ਕਰਾਉਣੇ, ਆਪਣਾ ਬਿਲਕੁਲ ਉਹੀ ਗੱਲ ਚਾਹੀਦੀ। ਫੇਸਬੁੱਕ 'ਤੇ ਕੋਈ ਪੋਸਟ ਹੋਵੇ ਜਦੋਂ ਤੁਸੀਂ ਪਾਉਣੀ ਆ ਤੁਸੀਂ ਧਿਆਨ ਰੱਖਣੇ ਵੀ ਇਹ ਸੰਘਰਸ਼ ਨੂੰ ਅੱਗੇ ਲੈ ਕੇ ਜਾਂਦੀ ਕਿ ਪਿੱਛੇ ਲੈ ਕੇ ਆਉਂਦੀ। ਜੇ ਅੱਜ ਰਕੇਸ਼ ਟਕੈਤ ਜਿਨ੍ਹਾਂ ਨੇ 26 ਜਨਵਰੀ ਤੋਂ ਬਾਅਦ ਮੋਰਚੇ ਦੀ ਦੁਬਾਰਾ ਜਾਨ ਪਾਈ, ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਕਹਿੰਦੇ ਵੀ ਉਹ ਸਾਰੇ ਇਕੱਠੇ ਹੋ ਕੇ ਇਸ ਕਿਸਾਨੀ ਬਿੱਲਾਂ ਨੂੰ ਵਾਪਸ ਕਰਾ ਕੇ ਸਾਡਾ ਮੋਰਚਾ ਜਿੱਤਣ। ਜਿਹੜੀ ਹੁਣ ਸਰਕਾਰ ਦਮਨ ਕਰ ਰਹੀ ਹੈ,
ਵੱਡੇ ਵੱਡੇ ਨਿਆਣੇ ਛੋਟੇ ਵੱਡੇ ਸਾਰੇ ਉਹਨਾਂ ਨੇ ਫੜੇ ਆ, ਉਹਨਾਂ ਦੇ ਜ਼ੁਲਮ ਕੀਤਾ ਜਾ ਰਿਹਾ, ਨੋਟਿਸ ਆ ਰਹੇ ਆ, ਉਹਨਾਂ ਦੀ ਵੀ ਪੈਰਵਾਈ ਕਿਸਾਨ ਜਥੇਬੰਦੀਆਂ ਦੀ ਕਰਨ ਦੀ ਬਣਦੀ। ਆਪ ਜੀ ਨੂੰ ਦੁਬਾਰਾ ਬੇਨਤੀ ਕਰਦਾ ਵੀ ਤੁਸੀਂ ਜੋ ਵੀ ਕਰਨਾ, ਜਿਹੜੀ ਵੀ ਗੱਲ ਕਰਨੀ ਆ, ਉਹ ਕਿਸਾਨ ਸੰਘਰਸ਼ ਨੂੰ ਅੱਗੇ ਵਾਲੇ ਲੈਵਲ ਤੇ ਲੈ ਕੇ ਜਾਵੇ। ਤੁਸੀਂ ਇਹ ਗੱਲ ਕਰਨੀ। ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਦੀ ਆਪਣੇ ਕੋਲ ਉਦਾਹਰਨ ਆ। ਜਦੋਂ ਉਹਨਾਂ ਨੂੰ 50 ਮੁਗਲਾਂ ਨੇ ਘੇਰਿਆ, ਉਹਨਾਂ ਨੇ ਪਿੱਠਾਂ ਜੋੜ ਲਈਆਂ, ਮੂੰਹ ਉਹਨਾਂ ਦੇ ਦੁਸ਼ਮਣਾਂ ਵੱਲ ਸੀ। ਆਪਣੇ ਮੂੰਹ ਦੁਸ਼ਮਣਾਂ ਵੱਲ ਚਾਹੀਦੇ ਆਲ ਦ ਟਾਈਮ। ਆਪਣਾ ਦੁਸ਼ਮਣ ਕੌਣ ਆ? ਆਪਣਾ ਦੁਸ਼ਮਣ ਮੋਦੀ। ਮੋਦੀ ਤੋਂ ਬਾਅਦ ਮੋਦੀ ਦੀ ਸਰਕਾਰ। ਜੇ ਆਪਾਂ ਬਿੱਲ ਨਹੀਂ ਵਾਪਸ ਹੁੰਦੇ, ਵਾਪਸ ਮੋਰਚਾ ਦੀ ਕੋਈ ਮੰਨ ਲਓ ਕੋਈ 19-21 ਹੋ ਜਾਂਦੀ ਆ, ਆਪਾਂ ਕਿਹਨੂੰ ਕਸੂਰਵਾਰ ਕਰਾਂਗੇ? ਸੋ ਆਪਣਾ ਇੱਕ ਤੇ ਸਿਰਫ ਇੱਕੋ ਹੀ ਮੁੱਦਾ ਆ ਵੀ ਇਹ ਮੋਰਚੇ ਦੀ ਜਿੱਤ ਹੋਣੀ ਚਾਹੀਦੀ ਆ। ਮੋਰਚੇ ਦੀ ਜਿੱਤ ਦੇ ਵਿੱਚ ਆਪਣੀ ਸਾਰਿਆਂ ਦੀ ਜਿੱਤ ਆ। ਇਹ ਕਿਸਾਨ ਜਥੇਬੰਦੀਆਂ 'ਚ ਆਪਾਂ ਆਪਣਾ ਪੂਰਨ ਵਿਸ਼ਵਾਸ ਕਰੀਏ ਤੇ ਉਹਨਾਂ ਨੂੰ ਇਹ ਆਪਾਂ ਬੇਨਤੀ ਕਰੀਏ, ਤਾੜਨਾ ਕਰੀਏ ਵੀ ਜਿਹੜੀ ਅੱਜ ਜਵਾਨੀ ਉੱਥੇ ਨਹੀਂ ਹੈਗੀ, ਜਿਹੜੇ ਅੱਜ ਗੀਤ ਨਹੀਂ ਵੱਜਦੇ, ਜਿਹੜੇ ਉੱਥੇ ਡੈਕ ਨਹੀਂ ਵੱਜਦੇ, ਜਿਹੜੇ ਅੱਜ ਨਿਰਾਸ਼ਤਾ ਛਾਈ ਹੋਈ ਆ, ਉਹ ਉਹਨਾਂ ਨੇ ਹੀ ਉਹਦਾ ਇਲਾਜ ਕਰਨਾ। ਉਹ ਕਿਵੇਂ ਵੀ ਕਰਨ, ਮੋਰਚੇ ਦੀ ਜਿੱਤ ਹੋਣੀ ਚਾਹੀਦੀ ਆ, ਲਾਜ਼ਮੀ ਹੋਣੀ ਚਾਹੀਦੀ ਆ। ਜੋ ਸਾਡੇ ਤੋਂ ਬਣਦਾ ਸਰਦਾ ਸਾਨੂੰ ਦੱਸੋ, ਅਸੀਂ ਕਰਾਂਗੇ। My name is Hasmeet and I'm a freshman at Mintika High. Everything that's been going on in India, especially with the farmers, has brought out the true colors of the Indian government. It hurts to see how the farmers are being treated today, how they're getting picked up out of the streets to be put into jail, how they are being beat for standing up for their rights. The more exposure this issue has, the more change it'll bring, because clearly India doesn't want to show what's actually going on. Protests are happening in support of the farmers everywhere, and even celebrities like Rihanna are speaking up about it. Make sure to stop by a protest or even make a donation to help them. मोर्चा तीन महीने लगातार लगा रहा। उसके बाद दूसरी गिरती गई थी की उस दौरान जोड़े अगले जथेबंदियों सरकार के जोड़े समझौते हुए थे, उन्होंने कोई रूट दिते गए थे, पर उन्होंने रूटों बारे सिर्फ अपनी जथेबंदियों के आगुओं ने ही पता सी। नौजवानों को कोई यहो जहा ना कोई रोजगार सीगा, ना उन्होंने कोई अगवाई सूचना हुई थी। इस करके उसमें बहुत सारिया जोड़ियाँ लड़ाई हुई, बच्चे वक्त तरीकों से जो वक्त तरीके सके, और एक ट्रैप से जो सरकार वालों उठाया गया, उस ट्रैप उन्होंने अपना निजाम जो उन्होंने लिया गया। तो अपनी मर्जी अनुसार जिधर भी मैं जाना चाहते थे लाए। उसके दौरान ही मेरा पुतला जो गाजीपुर बागत में चल रहे थे, मन्ना का जोड़ा मन्ने का सीगा, तो वो गाजीपुर बागत में निकलते हुए उन्होंने रस्ते में भी जोड़ा उन्होंने रूट दिता गया कि उससे भी सारे फिर बैरिकेड थे। कभी उन्होंने किसी बैरिकेड के सामने खड़ा कर देंगे, कभी बैरिकेड के सामने कर देंगे, तो बच्चे से पूरे इस तरह की गुंजराहट बचा के उन्होंने फिर बैरिकेड खोल दी। इस बार ये बस ये कि उन्होंने उसमें 4 बैरिकेड खोले, और जब से कमियाँ बैरिकेड के सामने किए गए पुलिस ने प्लास्टिक चार्ज और तरह सारी दिक्कत दी। फैक्ट्री भी उन्होंने टायर पंचर किए गए, उन्होंने हवा कढ़ी गई, कई तरह के उन्होंने डैमेज नवरीत का ट्रैक्टर जिसको पहला सीगा, वो ट्रैक्टर भी जोड़ा सी वही डैमेज कर दिता, वो टायर भी उस ट्रैक के सामने जो खड़ा सीगा जो ऑलरेडी टायरों की हवा में कटी गई थी, मेरी तो ट्रैक्टर से कट के अगे नहीं बढ़न लगा। तो उस दौरान जोड़ा है गोली मारी गई। जब गोली लगी, गोली उतों लग के पिछों निकली है, उसका ब्रेन डेड है, और जोड़ा वो पिछले बने ट्रैक्टर से खड़ा सीगा रोक के वो दसन मुताबिक कि नवीन का हादसे में रोकते थे। जब वो गोली लगी एकदम वो टेढ़ा होकर डिग्या, तो वो हाथ की रेत जी टुटी गई, ताही शायद ट्रैक्टर फंस गया। अज आप सारे इकट्ठे हुए हैं, ਜਿਹੜੇ ਸਾਡੇ ਬਜ਼ੁਰਗ ਮਾਤਾਵਾਂ ਭੈਣ ਵੀਰ ਪਿਛਲੇ 3 ਮਹੀਨਿਆਂ ਤੋਂ ਜੋ ਉਹਨਾਂ ਦੀ ਸਲਾਹ ਤੋਂ ਬਿਨਾ ਉਹਨਾਂ ਨੂੰ ਕੋਈ ਮਸ਼ਵਰਾ ਨਾ ਕੀਤੇ ਹੋਏ ਜਿਹੜੀ ਮੋਦੀ ਸਰਕਾਰ ਹੈ, ਉਹ ਜਿਹੜੇ 3 ਕਾਲੇ ਕਾਨੂੰਨ ਉਹਨਾਂ ਨੇ ਆਪਣੇ ਕਿਸਾਨ ਭਰਾਵਾਂ ਦੇ ਜੋ ਆਪਣਾ ਸਾਰਿਆਂ ਦਾ ਪਿਛੋਕੜ ਹੈ ਉਹਨਾਂ ਦੇ ਅਗੇਂਸਟ ਕੀਤੇ ਹੈ। ਅਸੀਂ ਪਹਿਲਾਂ
ਪ੍ਰੋਟੈਸਟ ਹਰੇਕ ਤਰੀਕੇ ਨਾਲ, ਪਹਿਲਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਤਰੀਕੇ ਨਾਲ ਤੇ ਚਿੱਠੀਆਂ ਭੇਜੀਆਂ, ਸਾਰਾ ਕੁਝ, ਪਰ ਉਹ ਟਸ ਤੋਂ ਮਸ ਨਹੀਂ ਹੋ ਰਹੇ। ਪਰ ਹੁਣ ਉਹ ਦੇਖ ਰਹੇ ਹੈ ਕਿ ਜੋ ਇਹ ਮੁੱਦਾ ਹੈ ਇਹ ਸਿਰਫ ਪੰਜਾਬ ਤੱਕ ਨਹੀਂ ਸੀਮਤ ਰਹਿ ਗਿਆ, ਇਹ ਸਿਰਫ ਇੰਡੀਆ ਤੱਕ ਨਹੀਂ ਸੀਮਤ ਰਹਿ ਗਿਆ, ਇਹ ਇੱਕ ਇੰਟਰਨੈਸ਼ਨਲ ਮੁੱਦਾ ਬਣ ਚੁੱਕਿਆ। ਸੋ ਜਿਹੜੇ ਆਪਣੇ ਕੋਲ ਇਲੈਕਟਿਡ ਅਫੀਸ਼ੀਅਲ ਹੈ, ਚਾਹੇ ਆਪਣੇ ਲੋਕਲ ਕਾਂਗਰਸਮੈਨ ਹੈ, ਲੋਕਲ ਅਸੈਂਬਲੀ ਮੈਂਬਰ ਹੈ, ਹੁਣ ਇਹ ਵੀ ਪੁੱਛਣ ਲੱਗੇ ਕਿ ਇਹ ਕੀ ਹੋ ਰਿਹਾ, ਕਿਉਂ ਹੋ ਰਿਹਾ, ਕਿਉਂ ਨਹੀਂ ਤੁਹਾਡੇ ਨਾਲ ਸਲਾਹ ਕੀਤੀ ਗਈ, ਕਿਉਂ ਨਹੀਂ ਕੋਈ ਤੁਹਾਡੀ ਰੈਪਰੈਜ਼ੈਂਟੇਸ਼ਨ, ਤੇ ਕਿਉਂ ਜਿਹੜੇ ਹਿਊਮਨ ਰਾਈਟਸ ਦੀਆਂ ਵਾਇਓਲੇਸ਼ਨ ਕਰ ਰਹੇ ਹੈ ਜੋ ਇੰਡੀਅਨ ਗਵਰਨਮੈਂਟ ਕਰ ਰਹੀ ਹੈ। ਜਿਵੇਂ ਹੁਣੀ ਸਰਦਾਰ ਸਾਹਿਬ ਹੁਣੀ ਬੋਲ ਰਹੇ ਸੀਗੇ ਸਕਰੀਨ ਦੇ ਉੱਤੇ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਇਹਨਾਂ ਦਾ ਜਿਹੜਾ ਸੁਪੁੱਤਰ ਸੀਗਾ ਉਹ ਵੀ ਸ਼ਹੀਦੀ ਪ੍ਰਾਪਤ ਕਰ ਗਿਆ ਇਸ ਅੰਦੋਲਨ ਵਾਸਤੇ, ਤੇ ਇਹਨਾਂ ਨੇ ਕਹਿ ਰਿਹਾ ਕਿਉਂ ਨਹੀਂ ਇਹ ਆਵਾਜ਼ ਉਠਾਈ ਜਾ ਰਹੀ। ਸੋ ਹੁਣ ਜਿੱਥੇ ਜਿੱਥੇ ਆਪਾਂ ਸਾਰੇ ਇਕੱਠੇ ਹੋਏ ਆ, ਆਪਣਾ ਫਰਜ਼ ਬਣਦਾ ਹੈ ਕਿ ਆਪਣੇ ਲੋਕਲ ਲੀਡਰਸ ਨੂੰ, ਜਿਨ੍ਹਾਂ ਨੂੰ ਆਪਾਂ ਜਦੋਂ ਇਹਨਾਂ ਨੂੰ ਲੋੜ ਪੈਂਦੀ ਆ ਆਪਾਂ ਵੋਟਾਂ ਪਾ ਕੇ ਜਿਤਾਉਂਦੇ ਆ, ਹੁਣ ਇਹ ਆਪਣੀ ਆਵਾਜ਼ ਹੋਰ ਬੁਲੰਦ ਕਰਨ ਤਾਂ ਕਿ ਜਿਹੜੀ ਮੋਦੀ ਸਰਕਾਰ ਹੈ ਜੋ ਇੱਕ ਹੁਣ ਬੋਲੀ ਸਰਕਾਰ ਬਣੀ ਫਿਰਦੀ ਹੈ, ਉਹਨਾਂ ਨੂੰ ਪਤਾ ਲੱਗੇ ਕਿ ਇਹ ਹੁਣ ਹਿਊਮਨ ਰਾਈਟਸ ਇਸ਼ੂ ਸਾਰੀ ਦੁਨੀਆ ਦੇ ਵਿੱਚ ਫੈਲ ਚੁੱਕੇ ਹਨ। ਸੋ ਆਪਣੇ ਕੋਲ ਜਿਹੜੇ ਕਾਂਗਰਸਮੈਨ ਹੈ, ਲੋਕਲ ਕਾਂਗਰਸਮੈਨ, ਉਹਨਾਂ ਨੇ ਵੀ ਆਪਣਾ ਵੀਡੀਓ ਪਹੁੰਚਿਆ, ਸ਼ਾਇਦ ਕੁਝ ਮਿੰਟਾਂ ਤੱਕ ਉਹ ਵੀ ਇੱਥੇ ਪਹੁੰਚਣ। ਪਰ ਦੋਨੇ ਅਸੈਂਬਲੀ ਮੈਂਬਰ ਜੋ ਇਸ ਇਲਾਕੇ ਦੇ ਅਸੈਂਬਲੀ ਮੈਂਬਰ ਹਨ, ਐਡਮ ਗ੍ਰੇ ਅਸੈਂਬਲੀ ਮੈਂਬਰ ਡਿਸਟ੍ਰਿਕਟ 21, ਜੋ ਕਿ ਮਰਸੈਡ ਮੋਡੈਸਟੋ ਸੀਰੀਜ਼, ਜਿੱਥੇ ਆਪਣੀ ਕਾਫੀ ਪਾਪੂਲੇਸ਼ਨ, ਆਪਣਾ ਭਾਈਚਾਰਾ ਰਹਿੰਦਾ ਹੈ, ਤੇ ਨਾਲ ਹੀ ਨਾਲ ਅਸੈਂਬਲੀ ਮੈਂਬਰ ਹੀਥ ਫਲੋਰਾ ਅਸੈਂਬਲੀ ਡਿਸਟ੍ਰਿਕਟ 12, ਜੋ ਕਿ ਰਿਪਨ, ਮੰਟੀਕਾ, ਲੇਥਰੋਪ, ਟ੍ਰੇਸੀ ਤੱਕ ਇਹਨਾਂ ਦਾ ਹਲਕਾ ਹੈ, ਇਹਨਾਂ ਦਾ ਡਿਸਟ੍ਰਿਕਟ ਹੈ। ਸੋ ਅੱਜ ਆਪਣੇ ਵਿੱਚ ਉਹ ਪਹੁੰਚੇ ਹੈ। ਸੋ ਹੁਣ ਮੈਂ ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਇੰਟਰੋਡਿਊਸ ਕਰਕੇ ਤੇ ਉਹਨਾਂ ਤੋਂ ਆਪਾਂ ਇਹੀ ਵਾਅਦਾ ਲੈਣਾ ਹੈ ਕਿ ਜੋ ਸਾਡੀ ਆਵਾਜ਼ ਹੈ ਸਾਡੇ ਨਾਲ ਇਸੇ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਖੜਨ, ਤਾਂ ਕਿ ਸਾਡੀ ਕਮਿਊਨਿਟੀ ਨੂੰ ਵੀ ਇਹ ਫੀਲ ਹੋਵੇ ਕਿ ਜਦੋਂ ਸਾਡੇ ਉੱਤੇ ਕੋਈ ਮੁਸ਼ਕਲ ਆਉਂਦੀ ਹੈ ਤਾਂ ਇਹ ਸਾਡੇ ਨਾਲ ਖੜੇ ਹਨ। So right now I would like to take the opportunity to introduce our assembly member from District 12, Heath Flora. Heath has always been a friend of the Sikh community. He comes from a farming family and understands the issues that we have. So him coming today and showing solidarity with all of us means a lot to us, assembly member, and we will thank you and never forget that in our time of need, you were standing with us shoulder to shoulder. Thank you so much. Well, good evening. It's an absolute privilege to be with you tonight under circumstances that I wish were different. I just want to take a few moments and want to say thank you. Thank you for being a part of our community. Thank you for farming with us side by side. My family's been in California ag since I was a small child. My great-grandparents moved from the Dakotas to California so they could farm in the Central Valley. Through that time, we met a lot of your community, and it has been an absolute honor to represent you, to work with you, to farm with you, and to live as neighbors with you. And I know your community is going through a lot right now in your country, and I just want you to know that as your state assemblyman, we stand with you. We are here for you. Whatever you need from us, please reach out to my office. This is where we as a community stand together and we say no oppression is acceptable, no matter where it's from and who it's to. It's our time right now to stand together. So just take this from me. We love you, we're here for you, and we will continue to represent you. And please reach out to us if you need anything. God bless each and every one of you tonight. Thank you so much, Assembly Member. Like I said earlier, right now it's a big moment for us. The Sikh community has always been a community that stood even for the nation of India. I was explaining to Assembly Member Gray on my drive here that when fights happen, wars happen in India, the Sikhs were always there. And when it's time to farm, the Sikhs are always there. When it's time to do anything that is involving human rights or human service, the Sikhs are always there. And now it's India's moment to show that they're there for the Sikhs. And it's unfortunate that more of the Western communities in Canada, in United Kingdom, in America are standing with the Sikhs and not the home country that we've given so much to. So you standing with us shows
that even though that may be our country, but our friendships are here. Thank you so much. And now I have the privilege of introducing one of my good friends and someone that's always been a supporter of the Sikh and Punjabi community from the district that serves Merced, Stanislaus County, Assembly Member Adam Gray. Standing up together against injustice. The Sikh community has contributed so much here in the San Joaquin Valley. Like many Sikh families, both Assemblyman Floor and I come from farming families that have long formed this valley, that understand the traditions and the sacrifice. The Sikh community has always stood with me in elected office fighting for quality of life here in the San Joaquin Valley. And it is an incredible honor to stand with you to call upon the Indian government for justice. I have communicated directly to the government for the inexcusable actions that have occurred. I stand ready and prepared to fight with you as you have fought for me and for our community. So again, thank you for providing me the honor to be part of this occasion, to bring awareness, to apply pressure. I will commit to you that I will be a friend to the Sikh community going forward, not just in this fight, but in every fight. ਇਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਮਨਮੀਤ ਸਿੰਘ ਉਹਨਾਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਇੱਥੇ ਲਿਆ ਕੇ ਤੁਹਾਡੇ ਸੰਗਤ ਦੇ ਰੂਬਰੂ ਕੀਤਾ। ਮਨਮੀਤ ਸਿੰਘ ਸਾਡੇ ਇੱਥੋਂ ਕਾਉਂਟੀ ਸੁਪਰਵਾਈਜ਼ਰ ਨੇ, ਹੁਣੇ ਬਣੇ ਨੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸ ਸੰਘਰਸ਼ ਨੂੰ ਟਾਰਪੀਡੋ ਕਰਨ ਲਈ, ਫੇਲ ਕਰਨ ਲਈ ਅਤੇ ਜਾਤੀ ਤੌਰ ਤੇ ਦੰਗੇ ਫੈਲਾਉਣ ਵਾਸਤੇ ਇੱਕ ਪ੍ਰੀ ਪਲਾਨ ਜਿਹੜਾ ਸੀ ਇਹ ਉਹਨਾਂ ਨੇ ਕੰਮ ਕੀਤਾ। ਜਿਸ ਤਰ੍ਹਾਂ ਕਿ ਕਿਲੇ ਦੇ ਦਰਵਾਜ਼ੇ, ਲਾਲ ਕਿਲੇ ਦੇ ਦਰਵਾਜ਼ੇ ਖੋਲ੍ਹ ਦੇਣੇ ਅਤੇ 25 ਤਰੀਕ ਨੂੰ ਜੋ ਪਤਾ ਲੱਗ ਰਿਹਾ, ਸਾਰੀਆਂ ਰਿਪੋਰਟਾਂ ਆ ਰਹੀਆਂ ਨੇ ਕਿ 25 ਤਰੀਕ ਸ਼ਾਮ ਨੂੰ ਹੀ, ਰਾਤ ਨੂੰ ਉਹਨਾਂ ਨੇ ਉਹਦੇ ਵਿੱਚ ਹਜ਼ਾਰਾਂ ਆਦਮੀ ਜਿਹੜੇ ਨੇ ਉਹ ਸਿੱਖੀ ਸਰੂਪ ਦੇ ਵਿੱਚ ਅੰਦਰ ਕਿਲੇ ਦੇ ਵਿੱਚ ਜਿਹੜੇ ਸੀ ਉਹ ਦਾਖਲ ਕਰਵਾ ਲਏ ਸੀ ਤੇ ਕਿਲੇ ਦੇ 26 ਤਰੀਕ ਨੂੰ ਵੀ ਦਰਵਾਜ਼ੇ ਖੋਲ੍ਹਤੇ। ਔਰ ਜਿਹੜਾ ਰੂਟ ਸਾਨੂੰ ਕਿਸਾਨ ਜਥੇਬੰਦੀਆਂ ਨੂੰ ਦਿੱਤਾ ਹੋਇਆ ਸੀ ਸਰਕਾਰ ਵੱਲੋਂ, ਪ੍ਰਸ਼ਾਸਨ ਨੇ ਬੈਠ ਕੇ ਉਹ ਰਸਤੇ ਬੰਦ ਕਰਤੇ ਤੇ ਜਿਹੜੇ ਲਾਲ ਕਿਲੇ ਵਾਲੇ ਰਸਤੇ ਸੀ ਉਹ ਖੋਲ੍ਹਤੇ, ਕਿਉਂਕਿ ਉਹ ਭਾਰਤ ਅਤੇ ਸੰਸਾਰ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਸੀ ਕਿ ਇਹ ਜਿਹੜੇ ਕਿਸਾਨ ਨੇ ਇਹ ਕਿਸਾਨ ਨਹੀਂ, ਇਹਨਾਂ ਦਾ ਕੋਈ ਮਕਸਦ ਹੋਰ ਹੈ। ਇਹ ਲਾਲ ਕਿਲੇ ਦੇ ਉੱਤੇ ਜਿਹੜਾ ਉੱਤੇ ਨਿਸ਼ਾਨ ਸਾਹਿਬ, ਜਿਹੜਾ ਕੇਸਰੀ ਨਿਸ਼ਾਨ ਸਾਹਿਬ ਚੜ੍ਹਾਇਆ, ਉੱਥੇ ਕਿਸੇ ਵੀ ਕਿਸਮ ਦਾ ਤਿਰੰਗੇ ਝੰਡੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਗਿਆ, ਕੋਈ ਉਹਦਾ ਨਿਰਾਦਰ ਨਹੀਂ ਕੀਤਾ ਗਿਆ। ਧੰਨਵਾਦ ਬਲਦੇਵ ਸਿੰਘ ਸਿਰਸਾ ਉਹਨਾਂ ਦਾ ਸਾਡੇ ਨਾਲ ਜੁੜਨ ਦਾ। ਪਰ ਆਹੀ ਐਸੇ ਗੱਲ ਦਾ ਹੀ ਇੰਨਾ ਹੀ ਫਰਕ ਸੀਗਾ। ਮੈਂ 2 ਮਿੰਟ ਸੰਗਤ ਦਾ ਧਿਆਨ ਇਸ ਵੱਲ ਲਿਆਉਣਾ ਚਾਹੁੰਦਾ ਵਾਂ। 2 ਗੱਲਾਂ ਜੋ ਬਲਦੇਵ ਸਿੰਘ ਸਿਰਸਾ ਜੀ ਹੁਣੇ ਕਰਕੇ ਗਏ ਹਨ। ਇੱਕ ਗੱਲ ਉਹਨਾਂ ਨੇ ਕਰੀ ਕਿ 26 ਤਰੀਕ ਨੂੰ ਜੋ ਕੇਸਰੀ ਨਿਸ਼ਾਨ ਸਾਹਿਬ ਲਾਲ ਕਿਲੇ ਦੇ ਉੱਤੇ ਚੜ੍ਹਿਆ ਤਾਂ ਕੋਈ ਬਹੁਤ ਵੱਡੀ ਕੁਤਾਹੀ ਨਹੀਂ ਸੀ ਹੋਈ। ਤੇ ਦੂਸਰੀ ਗੱਲ ਉਹਨਾਂ ਨੇ ਇਹ ਕਹੀ ਕਿ ਗੌਰਮੈਂਟ ਨੇ ਉਸ ਗੱਲ ਨੂੰ ਭੰਡੀ ਪ੍ਰਚਾਰ ਕਰਕੇ ਸਾਡੇ ਮੋਰਚੇ ਨੂੰ ਤਾਰਪੀਡੋ ਕਰਨਾ ਸ਼ੁਰੂ ਕੀਤਾ। ਜੇ ਸਾਡੇ ਆਗੂ, ਸਾਡੇ ਯੂਨੀਅਨ ਲੀਡਰ ਇਸ ਗੱਲ ਦੇ ਉੱਤੇ ਹੀ 26 ਤਰੀਕ ਨੂੰ ਖੜ ਜਾਂਦੇ, 27 ਤਰੀਕ ਨੂੰ ਵੀ ਨਿਸ਼ਾਨ ਸਾਹਿਬ ਚੜ੍ਹਨ ਨਾਲ ਕੋਈ ਵੱਡੀ ਕੁਤਾਹੀ ਨਹੀਂ ਹੋਈ, ਤਾਂ ਕੋਈ ਉੱਥੇ ਮੁੰਡਾ ਸਾਡਾ ਵੀਰ ਭੈਣ ਦਾ ਅਰੈਸਟ ਹੁੰਦਾ, ਮੋਰਚਾ ਵੀ ਅੱਧ ਨਾਲੋਂ ਵੱਧ ਇਹਨਾਂ ਨੇ ਜਿੱਤਿਆ ਹੁੰਦਾ। ਰੌਲਾ ਹੀ ਇਸ ਗੱਲ ਦਾ ਹੋਇਆ ਵੀ ਇੱਕ ਸਿੱਖ ਕੌਮ ਜਿਹਨੇ ਆਪਦਾ ਤਨ, ਮਨ, ਧਨ, ਆਪਦੀ ਜਵਾਨੀ, ਆਪਦਾ ਭੜੇਕਾ, ਆਪਦੇ ਹੱਡਾਂ ਦੀ ਖੂਨ ਪਸੀਨੇ ਦੀ ਕਮਾਈ, ਕਰੋੜਾਂ ਰੁਪਈਆ ਰੋਜ਼ ਦਾ ਖਰਚਾ ਮੋਰਚੇ ਤੇ ਲਾਉਂਦੀ ਆ, ਜੇ ਉਸ ਕੌਮ ਦੇ ਨਿਸ਼ਾਨ ਪਿੱਛੇ ਖੜ ਜਾਂਦੇ ਤਾਂ ਇਸ ਨਿਸ਼ਾਨ ਸਾਹਿਬ ਨੇ ਸਾਡੀਆਂ ਜ਼ਮੀਨਾਂ ਹਰਾਮਖੋਰ ਮੁਗਲਾਂ ਬੁੱਚੜਾਂ ਦੇ ਮੂੰਹਾਂ ਚੋਂ ਵੀ ਕੱਢ ਕੇ ਲੋਕਾਂ ਦੇ ਪੈਰਾਂ 'ਚ ਰੱਖੀਆਂ ਨੇ। ਇਹ ਨਿਸ਼ਾਨ ਸਾਹਿਬ ਹੀ ਆ, ਇਹ ਨਿਸ਼ਾਨ ਸਾਹਿਬ ਹੀ ਆ ਜਿਹਦੇ ਕਰਕੇ ਸਿਰ ਪਾਟਾ ਹੋਇਆ ਸੀ, ਗਲ 'ਚ ਲਹੂ ਚੋਂਦਾ ਸੀ, ਤਾਂ ਉਸ ਜ਼ਾਲਮ ਸਰਕਾਰ ਦੀ CRP ਫੋਰਸ ਨੂੰ ਖੜਾ ਕਹਿੰਦਾ ਸੀਗਾ ਵੀ ਅਸੀਂ ਤੁਹਾਡੇ ਤੋਂ ਡਰਦੇ ਨਹੀਂ, ਪੱਗ ਲੈ ਕੇ ਜਾਣੀ, ਉਹਨਾਂ ਚਿਰ ਜਾਣਾ ਨਹੀਂ। ਯਾਦ ਆ ਤੁਹਾਨੂੰ ਬਾਬਾ ਜੱਗੀ? ਇਹ ਉਹ ਨਿਸ਼ਾਨ ਸਾਹਿਬ ਦੀ ਸ਼ਕਤੀ ਸੀ ਜਿਹੜੀ
ਜਿਹਨੂੰ ਸਾਡਾ ਲੀਡਰ ਵਰਤ ਨਾ ਸਕੇ। ਗਲਤੀ ਕੀਤੀ। ਜੋ ਗੌਰਮੈਂਟ ਬਰਤਾਂਤ ਸਿਰਜਣਾ ਚਾਹੁੰਦੀ ਸੀ, ਪਹਿਲੇ 2-3 ਦਿਨ ਸਾਡੀ ਸਟੇਜ ਤੋਂ ਸਪੀਕਰਾਂ ਦਾ ਜਿਹੜਾ ਮੂੰਹ ਸੀ ਸਾਡੇ ਵੱਲ ਨੂੰ ਜੇ ਨਾ ਹੁੰਦਾ ਨਾ, ਜੇ ਉਧਰ ਨੂੰ ਨਹੀਂ ਸੀ ਕਰਨਾ, ਚੋਪੀ ਕਰ ਜਾਂਦੇ, ਤਾਂ ਇਹਨਾਂ ਨੇ ਇਸ ਨਿਸ਼ਾਨ ਸਾਹਿਬ ਦੀ ਜਿਹੜੀ ਤਾਕਤ ਆ, ਜਿਹੜੀ ਨਿਸ਼ਾਨ ਸਾਹਿਬ ਦੀ ਕੈਪੇਬਿਲਿਟੀ ਆ, ਇਹਨੂੰ ਅੰਡਰ ਐਸਟੀਮੇਟ ਕੀਤਾ ਤੇ ਇਹਦੀ ਕੌਮ ਨੂੰ ਅੰਡਰ ਐਸਟੀਮੇਟ ਕਰਕੇ ਇਸ ਗੱਲ ਦੇ ਦਬਾਅ ਹੇਠ, ਡਰ ਹੇਠ ਗਲਤ ਗੱਲ ਪ੍ਰਚਾਰਨੀ ਸ਼ੁਰੂ ਕੀਤੀ। ਮੋਰਚਾ ਤਾਰਪੀਡੋ ਹੋ ਗਿਆ, ਮੋਰਚਾ ਤਾਰਪੀਡੋ ਹੋ ਗਿਆ। ਹੁਣ ਮੋਰਚਾ ਦੁਬਾਰਾ ਪੈਰੀ ਹੋਇਆ। ਕਿੱਥੋਂ ਹੋਇਆ ਮੋਰਚਾ? ਕਿੱਥੋਂ ਹੋਇਆ? ਉਹੀ ਅਨਾਉਂਸਮੈਂਟਾਂ ਇਸ ਨਿਸ਼ਾਨ ਸਾਹਿਬ ਦੇ ਗੁਰੂ ਘਰ ਚੋਂ, ਪਿੰਡਾਂ ਚੋਂ ਦੁਬਾਰਾ ਅਨਾਉਂਸਮੈਂਟਾਂ ਗੂੰਜੀਆਂ। ਇਸੇ ਨਿਸ਼ਾਨ ਸਾਹਿਬ ਦੇ ਵਾਰਸਾਂ ਨੇ ਲਿਜਾ ਕੇ ਦੁਬਾਰਾ ਮੋਰਚਾ ਭਰਿਆ। ਹੁਣ ਪੰਜਾਬ ਦੇ ਕੱਲੇ ਪਿੰਡ ਦੇ ਵਿੱਚ ਮਤੇ ਪਾਤੇ। ਇਸੇ ਨਿਸ਼ਾਨ ਸਾਹਿਬ ਦੇ ਵਾਰਸਾਂ ਨੇ ਪਿੰਡ 'ਚ ਮਤੇ ਪਾਤੇ, ਡਿਊਟੀ ਲਾਤੀ ਪੱਕੀ ਇੱਕ ਟਰਾਲੀ ਪਾਰਕ ਕਰਤੀ ਮੋਰਚੇ ਤੇ। 8-8 10-10 ਬੰਦੇ ਆਉਂਦੇ ਆ, ਰਿਪਲੇਸ ਕਰ ਜਾਈ ਜਾਂਦੇ ਆ। ਹੋਇਆ ਕਿ ਸਾਡੀ ਕੌਮ ਦਾ, ਇਸ ਮੋਰਚੇ ਨੂੰ ਖੜਾ ਕਰਨ ਵਾਲਿਆਂ ਦਾ, ਇਸ ਮੋਰਚੇ 'ਚ ਖੂਨ ਪਾਉਣ ਵਾਲਿਆਂ ਦਾ ਸਾਥ ਦੇਣ ਤੋਂ ਕਿਤੇ ਨਾ ਕਿਤੇ ਸਾਡੀ ਜਿਹੜੀ ਲੀਡਰਸ਼ਿਪ ਆ ਖੁੰਝ ਗਈ। ਉਹਨਾਂ ਦਿਨਾਂ 'ਚ, ਪਹਿਲੇ 2 ਦਿਨਾਂ 'ਚ ਗੌਰਮੈਂਟ ਦਾ ਜਿਹੜਾ ਵਰਤਾਂਤ ਸੀ, ਜਿਹੜਾ ਗੌਰਮੈਂਟ ਦਾ ਡਰਮ ਬੀਟ ਕਰਨੀ ਹੁੰਦੀ ਆ, ਗੌਰਮੈਂਟ ਨੇ ਮੀਡੀਆ ਰਾਹੀਂ ਰੌਲਾ ਪਾਉਣਾ ਹੁੰਦਾ, ਉਹ ਸਾਡੇ ਤੇ ਭਾਰੂ ਪੈ ਗਿਆ। ਥੋੜਾ ਜਿਹਾ ਸਾਡੇ ਲੋਕ ਵੀ 1-2 ਦਿਨਾਂ ਲਈ ਨਮੋਸ਼ ਹੋਏ, ਪਰ ਨਹੀਂ, ਹਵਾਵਾਂ ਬਦਲਣੀਆਂ ਹੁੰਦੀਆਂ ਨੇ। ਸੱਚਾਈ ਆ ਜਿਹੜੀ, ਇਹਨੇ ਸਿਰ ਚੜ੍ਹ ਕੇ ਬੋਲਣਾ ਹੁੰਦਾ। ਅੱਜ ਦੇ ਦਿਨ ਦੇ ਵਿੱਚ, ਉਹਨਾਂ ਦਿਨਾਂ ਦੇ ਵਿੱਚ ਦੇਖੋ, ਦੂਏ-ਤੀਏ ਦਿਨ ਇੰਟਰਨੈਟ ਬੰਦ ਕਰਕੇ ਸਾਡੇ ਲੋਕਾਂ ਕੋਲ ਵੀ ਆਪਦੀਆਂ ਬਣਾਈਆਂ ਹੋਈਆਂ ਪਬਲਿਕ ਕੋਲ ਵੀਡੀਓ ਸੀਗੀਆਂ, ਲਾਲ ਕਿਲੇ ਦੀਆਂ ਵੀ, ਸੜਕਾਂ ਦੀਆਂ ਵੀ। ਨਵਰੀਤ ਸਿੰਘ ਵੀ ਕਿੱਥੇ ਸ਼ਹੀਦ ਹੋਇਆ? ਨਵਰੀਤ ਸਿੰਘ ਕੋਈ ਲਾਲ ਕਿਲੇ ਜਾਂਦਾ ਨਹੀਂ ਹੋਇਆ। ਨਵਰੀਤ ਸਿੰਘ ਵੀ ਜੁਨਿਆਣਾ ਦੇ ਦੱਸੇ ਹੋਏ ਰੂਟ ਤੇ ਸ਼ਹੀਦ ਹੋਇਆ। ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਮੇਰਾ ਭਰਾ ਚਸ਼ਮਦੀਦ ਗਵਾਹ ਵਾ ਨਵਰੀਤ ਸਿੰਘ ਦੇ ਗੋਲੀ ਵੱਜਦੀ ਤਾਂ ਮੈਨੂੰ ਉਦੋਂ ਹੀ ਦੱਸਿਆ, ਕਹਿੰਦਾ ਯਾਰ ਵੀਰੇ ਗੋਲੀ ਮਾਰੀ ਮੁੰਡਾ ਤਾਂ ਘੁਮਾ ਕੇ ਵਿਚਾਰਦਾ ਟਰੈਕਟਰ ਉਲਟ ਕੇ ਥੱਲੇ ਆਇਆ। ਉਹ ਮਤਲਬ ਉਹ ਤਾਂ ਲਾਲ ਕਿਲੇ ਚੱਲਿਆ ਨਹੀਂ ਸੀ, ਉਹਦੇ ਗੋਲੀ ਕਾਹਤੇ ਮਾਰੀ? ਫਿਰ ਆਹ ਗੱਲਾਂ ਤੇ ਸਟੈਂਡ ਕਰਨ ਦੀ ਲੋੜ ਸੀ ਸਾਡੇ ਆਗੂਆਂ ਨੂੰ, ਜਿੱਥੋਂ ਖੁੰਝ ਗਏ ਅਸੀਂ। ਸਾਡੀ ਅੱਜ ਵੀ ਜਿਹੜਾ ਇਕੱਠ ਕਰਨ ਦੀ ਸਾਡਾ ਮੇਨ ਮੰਤਵ ਆ, ਮੇਰੀ ਆਵਾਜ਼ ਬਲਦੇਵ ਸਿੰਘ ਸਿਰਸਾ ਉਹਨਾਂ ਤੱਕ, ਹੋਰ ਯੂਨੀਅਨ ਲੀਡਰਾਂ ਤੱਕ ਵੀ, ਇਹ ਜੋੜੇ ਇੰਟਰਨੈਟ ਮਾਧਿਅਮ ਇਹਦੇ ਰਾਹੀਂ ਜਾਣੀ ਆ ਵੀ ਸਿੱਖ ਕੌਮ ਨੇ ਆਪਦਾ ਸਾਰਾ ਕੁਛ ਇਸ ਮੋਰਚੇ ਤੇ ਲਾਇਆ, ਗਾਹਾਂ ਵੀ ਲਾਵਾਂਗੇ, ਪਰ ਅਸੀਂ ਜਵਾਬਦੇਹੀ ਇਹ ਨਹੀਂ, ਅਸੀਂ ਵੀ ਕੱਲ ਨੂੰ ਫੇਰ ਕਿਤੇ ਗੌਰਮੈਂਟ ਕਿਸੇ ਨਾ ਕਿਸੇ ਤਰੀਕੇ ਸਾਨੂੰ ਪਿਕ ਕਰਕੇ, ਟਾਰਗੇਟ ਕਰਕੇ ਸਿਰਫ ਸਿੱਖਾਂ ਨੂੰ, ਪੰਜਾਬ ਦੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੀ ਆ, ਤੇ ਤੁਸੀਂ ਦਬਾਅ ਹੇਠ ਆ ਕੇ ਫੇਰ ਸਾਡਾ ਸਾਥ ਛੱਡ ਜਾਓ। ਸਿੱਖਾਂ ਨੇ ਨਹੀਂ ਤੁਹਾਡਾ ਸਾਥ ਛੱਡਿਆ, ਨਾ ਮੋਰਚੇ ਦਾ ਛੱਡਿਆ, ਨਾ ਮੋਰਚੇ ਦੇ ਲੀਡਰਾਂ ਦਾ ਛੱਡਿਆ, ਨਾ ਪੰਜਾਬ ਨੇ ਛੱਡਿਆ, ਪਰ ਤੁਸੀਂ ਪਹਿਲੇ 3-4 ਦਿਨ ਸਾਤੋਂ ਮੂੰਹ ਵੱਟਿਆ। ਪਰ ਰੱਬ ਬੜਾ ਬੇਅੰਤ ਆ। ਉੱਥੇ ਇੰਟਰਨੈਟ ਬੰਦ ਹੋਇਆ, ਸਾਡੀ ਆਵਾਜ਼ ਦੱਬੀ, ਪਰ ਇਹੋ ਜਿਹੀ ਖੇਡ ਬਣੀ, ਇੰਟਰਨੈਟ ਸਪਰੈਸ ਹੋਣ ਦੇ ਕਰਕੇ ਹੀ CNN ਦੀ ਨਿਊਜ਼ ਪੜ੍ਹ ਕੇ ਗਰੇਟਾ ਨੇ, ਰਿਹਾਨਾ ਨੇ, ਵੱਡੀਆਂ ਸੈਲੀਬ੍ਰਿਟੀਆਂ ਨੇ ਟਵੀਟ ਕੀਤੇ, ਜਿਹੜੀ ਆਵਾਜ਼ ਨੂੰ ਦਿੱਲੀ 'ਚ ਦੱਬਣਾ ਚਾਹੁੰਦੇ ਸੀ, ਉਹ ਆਵਾਜ਼ ਦੁਨੀਆ ਦੇ ਅੰਬਰਾਂ 'ਚ ਉਦੋਂ ਵੀ ਵੱਧ ਗੂੰਜੀ। ਇਹ ਸਾਨੂੰ ਯਕੀਨ ਆ, ਇਹ ਸਾਡੇ ਨਿਸ਼ਾਨ ਸਾਹਿਬ ਦੇ ਪ੍ਰਤਾਪ ਕਰਕੇ ਹੋਇਆ। ਸਾਰਾ ਕੁਛ ਸਾਡੀ ਕੌਮ ਸਿਰਫ ਦੁਨਿਆਵੀ ਵਰਤਾਵਿਆਂ ਨੂੰ ਲੈ ਕੇ ਨਹੀਂ ਕਰਦੀ। ਸਾਡੇ ਉੱਤੇ ਇੱਕ ਬਹੁਤ ਵੱਡਾ ਅਗੰਮੀ ਪਹਿਰਾ ਵੀ ਆ ਸਾਡੇ ਮਹਾਰਾਜ ਸੱਚੇ ਪਾਤਸ਼ਾਹ ਦਾ। ਤੁਸੀਂ ਚਾਲਾਂ ਨੀਤਾਂ ਚਲਾ ਕੇ ਗੌਰਮੈਂਟ ਸਾਡੇ ਵਿਰੁੱਧ ਪ੍ਰਚਾਰ ਕਰ ਸਕਦੀ ਸੀ, ਉਹਨਾਂ ਨੇ ਕੀਤਾ, ਪਰ ਇਹ ਨਹੀਂ ਸੀ ਪਤਾ ਮਹਾਰਾਜ ਨੇ ਕਿੱਧਰ ਨੂੰ ਵਰਤਾਰਾ ਘਮਾਉਣਾ, ਕਿੱਧਰ ਨੂੰ ਗੱਲਾਂ ਹੋਣੀਆਂ ਨੇ। ਅੱਜ ਦੁਨੀਆ ਦੇ ਉੱਤੇ ਜੇ ਗੱਲ ਹੁੰਦੀ ਆ, ਆਪਣੇ ਕੋਲ ਘੱਟੋ ਘੱਟ 3 ਇੱਥੋਂ ਦੇ ਅਮਰੀਕਨ ਪੋਲੀਟੀਸ਼ੀਅਨ ਬੋਲ ਕੇ ਗਏ ਨੇ। ਤੁਹਾਨੂੰ ਕੀ ਕਹਿ ਕੇ ਗਏ ਨੇ? ਵੀ ਅਸੀਂ ਪੂਰੀ ਤੁਹਾਡੀ ਸਪੋਰਟ ਕੀਤੀ ਆ, ਤੁਹਾਡਾ ਸਾਥ ਨਹੀਂ ਛੱਡਦੇ, ਜੇ ਲੋੜ ਪਈ ਜਾਂ ਮਰਜ਼ੀ ਆਵਾਜ਼ ਮਾਰ ਲਿਓ, ਜਾਂ ਮਰਜ਼ੀ ਸਾਨੂੰ ਚਿੱਠੀ ਲਿਖ ਦਿਓ, ਜਦ ਮਰਜ਼ੀ ਫੋਨ ਕਰ ਲਿਓ। ਇਹ ਕਿਹਦੇ ਕਰਕੇ ਆ? ਜਿੱਥੇ ਕਿਤੇ ਵੀ ਇੱਥੇ ਪੰਜਾਬੀਆਂ ਦੇ 20 ਤੋਂ 50 ਪਰਿਵਾਰ ਵੀ ਇਕੱਠੇ ਹੁੰਦੇ ਆ, ਪਹਿਲਾ ਕੰਮ ਕੀ ਕਰਦੇ ਆ? ਪਹਿਲਾ ਕੰਮ ਆ ਨਿਸ਼ਾਨ ਸਾਹਿਬ ਲਾਉਣ ਲਈ ਗੁਰਦੁਆਰਾ ਬਣਾਉਂਦੇ ਆ ਉਸ ਸ਼ਹਿਰ ਦੇ ਵਿੱਚ। ਇਹ ਵੀ ਇੱਥੋਂ ਵੀ ਵਿਦੇਸ਼ਾਂ 'ਚੋਂ ਜੇ ਦੂਜੀ ਕਮਿਊਨਿਟੀਆਂ ਦੇ ਸਾਡੇ ਲੀਡਰਾਂ ਦੀ ਆਵਾਜ਼ ਸਾਡੇ ਪਿੱਛੇ ਖੜੀ ਆ, ਇਹ ਵੀ ਇਸ ਨਿਸ਼ਾਨ ਸਾਹਿਬ ਕਰਕੇ ਖੜੀ ਆ। ਇਹਨਾਂ ਨੂੰ ਵੀ ਪਤਾ ਵੀ ਇਹ ਕੌਮ ਇੱਥੇ ਇਸ ਕੰਟਰੀ ਦੀਆਂ ਦੁੱਖ ਦੀਆਂ ਘੜੀਆਂ ਦੇ ਵਿੱਚ ਕਿਸ ਲੈਵਲ ਤੇ ਜਾ ਕੇ ਖੜਦੀ ਆ। ਇਹ ਨਿਸ਼ਾਨ ਸਾਹਿਬ ਦੇ ਵਾਰਸ
ਇੱਥੋਂ ਦੀ ਧਰਤੀ ਤੇ ਕੋਈ ਵਿਪਤਾ ਪੈਂਦੀ ਆ ਆਪਦਾ ਭੁੱਲ ਕੇ ਉੱਥੇ ਜਾ ਕੇ ਖੜਦੇ ਨੇ, ਤਾਂ ਇਹ ਸਾਡੇ ਨਾਲ ਖੜੇ ਨੇ। ਸਾਡੇ ਲੀਡਰਾਂ ਨੂੰ ਇਹ ਵੀ ਸੋਚਣਾ ਚਾਹੀਦਾ, ਇਹ ਗੱਲ ਗੌਰ 'ਚ ਰੱਖਣੀ ਚਾਹੀਦੀ ਸੀ। ਜੋ ਕੁਛ ਮੋਰਚੇ ਨੂੰ ਉੱਥੇ ਦੇ ਲੋਕਾਂ ਨੂੰ ਇਸ ਨਿਸ਼ਾਨ ਸਾਹਿਬ ਨੇ ਪ੍ਰਦਾਨ ਕੀਤਾ, ਇਹ ਦੁਨਿਆਵੀ ਵਰਤਾਰੇ ਨਹੀਂ ਸੀ ਪ੍ਰਦਾਨ ਕਰ ਸਕਦੇ। ਕੱਲੀ ਸਿਰਫ ਮੀਡੀਆ ਦੇ ਪ੍ਰਚਾਰ ਨਾਲ ਨਹੀਂ ਗੱਲਾਂ ਸੱਚੀਆਂ ਝੂਠੀਆਂ ਹੋ ਜਾਂਦੀਆਂ ਹੁੰਦੀਆਂ। ਬਹੁਤ ਕੁਛ ਆ ਜਿਹੜਾ ਸਾਡੇ ਪਿੱਛੇ ਇੱਕ ਰੂਹਾਨੀ ਤਾਕਤਾਂ ਕੰਮ ਕਰਦੀਆਂ ਨੇ ਸਿੱਖ ਕੌਮ ਪਿੱਛੇ। ਅਸੀਂ ਇਸ ਗੱਲ ਦਾ ਵਿਸ਼ਵਾਸ ਕਰਦੇ ਹਾਂ, ਜਿਹੜੀਆਂ ਸਾਡੀ ਪਿੱਠ ਨਹੀਂ ਲੱਗਣ ਦਿੱਤੀਆਂ, ਬੜਾ ਰੌਲਾ ਪਾਇਆ, ਪਰ ਅਖੀਰ ਨੂੰ ਅੱਜ ਪਿਕਚਰ ਕਲੀਅਰ ਆ, ਦੁਨੀਆ ਨੂੰ ਦੀਂਦਾ। ਹੁਣ ਇੱਕ ਗੱਲ ਹੋਰ ਵੀ ਕਰ ਲੈਣੀ ਚਾਹੀਦੀ ਆ, ਪਹਿਲੇ ਦਿਨ ਤੋਂ ਜਿਹੜੇ ਸਾਡੇ ਨੌਜਵਾਨਾਂ ਤੇ ਕੇਸ ਪਏ, ਨੌਦੀਪ ਕੌਰ ਤੇ ਕੇਸ ਪਿਆ, ਦੀਪ ਸਿੱਧੂ ਦੇ ਉੱਤੇ ਕੇਸ ਪਿਆ, ਭਜਾ ਕੇ ਫੜਿਆ। ਆ ਇੱਕ ਨੀਲੇ ਬਾਣੇ ਦੇ ਵਿੱਚ ਤੁਹਾਨੂੰ ਕੇਸਰੀ ਦਮਾਲੇ ਵਾਲਾ ਸਿੰਘ ਦਿੰਦਾ, ਰਣਜੀਤ ਸਿੰਘ, ਕੌਣ ਆ ਇਹ? ਹੁਣ ਆਹ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ ਸੀਗਾ, ਇਹਦੇ ਤੇ ਪਹਿਰਾ ਸਾਡੇ ਲੀਡਰਾਂ ਨੂੰ ਦੇਣਾ ਚਾਹੀਦਾ ਸੀ। ਦੁਨੀਆ ਦਾ ਕੋਈ ਇਨਸਾਨ ਨਹੀਂ ਜਿਹੜਾ ਇਸ ਗੱਲ ਤੇ ਪਹਿਰਾ ਨਹੀਂ ਦਊ ਜਿਹੜੇ ਕੇਸ ਦੇ ਵਿੱਚ ਇਹ ਬੰਦਾ ਅੰਦਰ ਆ। 27 ਤਰੀਕ ਨੂੰ, 26 ਤਰੀਕ ਤੋਂ ਬਾਅਦ 27 ਤਰੀਕ ਨੂੰ ਜਦੋਂ ਪੁਲਿਸ ਦੇ ਨਾਲ 300-400 RSS ਦੇ ਗੁੰਡਿਆਂ ਨੇ ਹਮਲਾ ਕੀਤਾ ਸਾਡੀ ਪਿਛਲੀ ਸਟੇਜ ਦੇ ਉੱਤੇ ਸੰਯੁਕਤ ਮੋਰਚੇ ਤੋਂ ਪਿਛਲੀ ਵਾਲੀ ਤੇ, ਟੈਂਟ ਦੇ ਵਿੱਚ ਸਾਡੀਆਂ ਬੀਬੀਆਂ ਦੇ ਟੈਂਟ ਦੇ ਵਿੱਚ ਜਦੋਂ ਆ ਵੜੇ ਨਾ, ਉਦੋਂ ਇਹ ਸਿੰਘ ਨੇ ਕੱਢ ਕੇ ਭਗੌਤੀ ਮਾਰੀ ਆ ਪੁਲਿਸ ਵਾਲਿਆਂ ਦਾ, ਤਾਂ ਇਹਨੂੰ ਫੜ ਕੇ ਪਾੜਿਆ, ਤਾਂ ਇਹਨੂੰ ਚੱਕੀ ਜਾਂਦੇ ਸੀ। ਇਹ ਨਿਸ਼ਾਨ ਸਾਹਿਬ ਦਾ ਵਾਰਸ ਜੇ ਉਦਣ ਆਪਦੀ ਸ੍ਰੀ ਸਾਹਿਬ ਨਾਲ ਕੱਢਦਾ ਨਾ, ਤਾਂ ਜਿਹੜੇ ਇਤਿਹਾਸ ਤੇ ਸਿੱਖ ਕੌਮ ਮਾਣ ਕਰਦੀ ਆ ਵੀ ਅਸੀਂ ਗਜਨੀ ਬਾਜ਼ਾਰ ਦੇ ਵਿੱਚੋਂ ਵਿਕਦੀਆਂ ਧੀਆਂ ਦੂਜੇ ਧਰਮਾਂ ਦੀਆਂ ਵੀ ਰੋਕਦੇ ਰਹੇ ਹਾਂ, ਇਤਿਹਾਸ ਕਾਲਾ ਹੋ ਜਾਣਾ ਦੀ। ਸਾਡੀਆਂ ਧੀਆਂ ਚੱਕਣ ਆਏ ਸੀ RSS ਵਾਲੇ ਉਸ ਕੈਂਪ ਦੇ ਵਿੱਚ ਜਦੋਂ ਇਹਨੇ ਕੱਢ ਕੇ ਕਿਰਪਾਨ ਮਾਰੀ ਆ ਰਣਜੀਤ ਸਿੰਘ ਨੇ। ਹੁਣ ਹਿਊਮਨ ਗਰਾਊਂਡ ਦੇ ਉੱਤੇ ਹੀ ਦੱਸੋ, ਐਸ ਸਿੰਘ ਵਾਲੇ ਕੇਸ ਦੇ ਵਿੱਚ ਖੜਨ 'ਚ ਕੀ ਪ੍ਰੋਬਲਮ ਸੀ? ਇਹਦੇ ਬਾਰੇ ਵੀ ਚੁੱਪ ਵੱਟੀ ਰੱਖੀ। ਫਿਰ ਦੱਸੋ ਮੋਰਚਾ ਤੁਸੀਂ ਕਿਹੜੇ ਤਰੀਕੇ ਨਾਲ ਸਟਰੋਂਗ ਕਰ ਲੈਂਦੇ, ਕਿੱਦਾਂ ਕਰ ਲੈਂਦੇ? ਤੁਸੀਂ ਤਾਂ ਇੱਜ਼ਤਾਂ ਬਚਾਉਣੇ ਵਾਲਿਆਂ ਦੇ ਮਗਰ ਨਾ ਖੜੇ ਪਹਿਲੇ 3-4 ਦਿਨ। ਸ਼ੁਕਰ ਆ ਹੁਣ ਹੌਲੀ ਹੌਲੀ ਲੀਡਰਸ਼ਿਪ ਮੁੜੀ ਆ, ਹੁਣ ਸਾਰੇ ਹੀ ਜਿੰਨੇ ਅਰੈਸਟ ਹੋਏ ਨੇ, ਸਣੀ, ਦੀਪ ਸਿੱਧੂ, ਰਣਜੀਤ ਸਿੰਘ, ਇਕਬਾਲ ਸਿੰਘ, ਦਿਸ਼ਾ ਰਵੀ, ਨੌਦੀਪ ਕੌਰ, ਹੁਣ ਪਿਛਲੇ ਦਿਨਾਂ 'ਚ ਬਿਆਨ ਆਇਆ ਵੀ ਅਸੀਂ ਇਹਨਾਂ ਦੇ ਕੇਸ ਲੜਾਂਗੇ, ਇਹਨਾਂ ਦੀ ਪੈਰਵਾਈ ਕਰਾਂਗੇ। ਆ ਇੰਨਾ ਕੁ ਬਿਆਨ ਤੇ ਜਿਹੜੀ ਗੱਲ ਬਲਦੇਵ ਸਿੰਘ ਸਿਰਸਾ ਜੀ ਕਹਿ ਕੇ ਗਏ ਨੇ, ਇਹ ਗੱਲ ਜੇ ਕਿਤੇ 27 ਤਰੀਕ ਨੂੰ ਸਾਡਾ ਉਹ ਲੀਡਰ ਸਾਡੇ ਮੋਰਚੇ ਤੋਂ ਇਹ ਗੱਲ ਕਹਿ ਦਿੰਦੇ, ਤਾਂ ਅੱਜ ਪਹਾੜ ਜਿੱਡਾ ਕੱਦ ਉਸ ਮੋਰਚੇ ਦਾ ਵੀ ਹੋਇਆ ਹੁੰਦਾ ਤੇ ਗੌਰਮੈਂਟ ਦੀ ਗੋਡੀ ਵੀ ਲਵਾਈ ਹੁੰਦੀ। ਪਰ ਲੱਗੂ ਹੁਣ ਵੀ ਮੈਂ ਗੁਰੂ ਘਰ ਦੇ ਵਿੱਚ ਖੜ ਕੇ ਕਹਿਣਾ, ਹੁਣ ਵੀ ਲੱਗੂ, ਪਰ ਜੇ ਲੱਗੂਗੀ ਨਾ ਤਾਂ ਲੱਗੂ ਓਟ ਆਸਰੇ ਨਾਲ ਹੁਣ ਵੀ ਇਸ ਨਿਸ਼ਾਨ ਸਾਹਿਬ ਦੇ ਨਾਲ ਹੀ। ਇਹ ਤੋਂ ਭੱਜਿਆ ਨਹੀਂ ਲੱਗਣੀ ਹੈਗੀ, ਅਸੀਂ ਨਹੀਂ ਪਿੱਛੇ ਹਟੇ। ਅਸੀਂ ਜੇ ਪਹਿਲੀਆਂ ਰੈਲੀਆਂ ਕਰਦੇ ਸੀਗੇ ਇਸ ਮੋਰਚੇ ਨੂੰ ਸਟਰੋਂਗ ਕਰਨ ਲਈ 50-50 ਹਜ਼ਾਰ ਬੰਦੇ ਦੀਆਂ ਰੈਲੀਆਂ ਕੀਤੀਆਂ ਵਿਦੇਸ਼ੀਆਂ ਨੇ। ਅਸੀਂ ਵੀ ਅੱਜ ਇਕੱਠ ਕਰ ਰਹੇ ਹਾਂ, ਇਸੇ ਕਰਕੇ ਕਰ ਰਹੇ ਹਾਂ। ਪਰ ਇੱਕ ਗੱਲ ਦਾ ਚਾਨਣ ਹੁਣ ਸਾਰਿਆਂ ਨੂੰ ਹੋ ਗਿਆ ਵਾ, ਇਹ ਜਿਹੜੀ ਕੌਮ ਆ, ਇਹ ਦੂਜਿਆਂ ਦੇ ਹੱਕਾਂ ਵਾਸਤੇ ਲੜਨ ਵਾਲੀ ਕੌਮ ਆਪਦੇ ਹੱਕਾਂ, ਆਪਦੇ ਲੜਾਈ ਕਰ ਲੈ ਰੋਕਾਂ ਤੋਂ ਕਿੱਦਾਂ ਪਿੱਛੇ ਹਟ ਸਕਦੀ ਸੀ? ਅਸੀਂ ਹੁਣ ਵੀ ਸਾਰੇ ਪਿੰਡਾਂ ਦੇ ਵਿੱਚੋਂ ਟਰੈਲੀਆਂ ਭਰ ਕੇ ਜਿਹੜੇ ਮੋਰਚਾ ਭਰਤਾ, ਸਟਰੋਂਗ ਕਰਤਾ। ਸਾਡੀ ਸਿੱਧੀ ਆਵਾਜ਼ ਆ, ਸਿੱਧਾ ਹੀ ਮੈਸੇਜ ਆ ਸਾਡੀ ਆਗੂਆਂ ਨੂੰ, ਸਾਡੇ ਲੀਡਰਾਂ ਨੂੰ, ਵੀ ਅਸੀਂ ਤੁਹਾਡਾ ਸਾਥ ਨਹੀਂ ਛੱਡਿਆ। ਤੁਸੀਂ ਇੱਕ ਵਾਰੀ ਸਾਤੋਂ ਪਿੱਠ ਵੱਟੀ ਆ, ਦੁਬਾਰਾ ਸਾਤੋਂ ਪਿੱਠ ਨਾ ਪੱਟਿਓ। ਜਿਹੜੀ ਤਾਕਤ ਆ ਇਸੇ ਤਰ੍ਹਾਂ ਤੁਹਾਨੂੰ ਦਿੰਦੇ ਰਵਾਂਗੇ। ਇਕੱਠ ਵੀ ਵਿਦੇਸ਼ਾਂ 'ਚ ਹੁੰਦੇ ਰਹਿਣਗੇ, ਪੰਜਾਬ 'ਚ ਵੀ ਇਸੇ ਤਰ੍ਹਾਂ ਜੋ ਪੈਸਾ, ਜੋ ਲੰਗਰ ਸਭਾਵਾਂ ਚੱਲਦੀਆਂ ਰਹਿਣਗੀਆਂ। ਪਰ ਸਿੱਖ ਕੌਮ ਨੂੰ ਤੇ ਇਸ ਨਿਸ਼ਾਨ ਸਾਹਿਬ ਦੇ ਵਾਰਸਾਂ ਨੂੰ ਦੁਬਾਰਾ ਇਸ ਤਰ੍ਹਾਂ ਪਿੱਠ ਦਿਖਾਉਣ ਦੀ ਕੁਤਾਹੀ ਨਾ ਕਰਿਓ। ਮੈਨੂੰ ਲੱਗਦਾ ਵੀਰ ਜੀ ਦੀ ਸਪੀਚ ਤੋਂ ਬਾਅਦ ਕੁਝ ਰਹਿ ਨਹੀਂ ਗਿਆ ਬੋਲਣ ਨੂੰ, ਪਰ ਫਿਰ ਵੀ ਮੈਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ ਚਾਹਾਂਗੀ। ਸਭ ਤੋਂ ਪਹਿਲਾਂ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ ਜਿਨ੍ਹਾਂ ਨੇ ਇਹ ਅਰੇਂਜਮੈਂਟ ਕੀਤਾ, ਸਾਨੂੰ ਨਿਮਾਣਿਆਂ ਨੂੰ ਮਾਣ ਦਿੱਤਾ ਤੁਹਾਡੇ ਰੂਬਰੂ ਹੋਣ ਦਾ, ਆਪਣੇ ਵਿਚਾਰ ਪੇਸ਼ ਕਰਨ ਦਾ। ਸ਼ੁਰੂ ਤੋਂ ਹੀ ਸਾਨੂੰ ਸਭ ਨੂੰ ਪਤਾ ਹੈ ਕਿ ਕਿਸਾਨੀ ਤੇ ਸਿੱਖੀ ਦੇ ਵਿੱਚ ਕੋਈ ਵਖਰੇਵਾ ਨਹੀਂ ਹੈ। ਸਿੱਖੀ ਤੇ ਕਿਸਾਨੀ ਦੋਨੋਂ ਚੀਜ਼ਾਂ ਆਪਸ ਵਿੱਚ ਤਾਰ ਨਾਲ ਤਾਰ ਜੁੜੀਆਂ ਹੋਈਆਂ। ਜਦੋਂ ਤੋਂ ਮੋਰਚਾ ਸ਼ੁਰੂ ਹੋਇਆ ਉਦੋਂ ਤੋਂ ਹੀ ਸਰਕਾਰਾਂ ਨੂੰ
ਇਹ ਭੈ ਸੀਗਾ ਜਾਂ ਉਹਨਾਂ ਦਾ ਅੰਦੇਸ਼ਾ ਸੀਗਾ ਕਿ ਕਿਸੇ ਨਾ ਕਿਸੇ ਤਰੀਕੇ ਮੋਰਚੇ ਦੇ ਵਿੱਚ ਵਖਰੇਵੇਂ ਪਾਏ ਜਾਣ, ਤੇ ਜਿਹਦੇ ਵਿੱਚ ਉਹ ਕਿਸੇ ਹੱਦ ਤੱਕ ਸਫਲ ਵੀ ਹੋਈਆਂ। ਉਹਨਾਂ ਨੇ ਨਿਸ਼ਾਨ ਸਾਹਿਬ, ਸਿੱਖੀ ਤੇ ਕਿਸਾਨੀ ਤਿੰਨਾਂ ਦੇ ਵਿੱਚ ਵਖਰੇਵੇਂ ਪਾਣੇ ਸ਼ੁਰੂ ਕੀਤੇ ਤਾਂ ਕਿ ਉਹ ਸਾਡੇ ਮੋਰਚੇ ਦੇ ਵਿੱਚ ਵੜ ਸਕਣ। ਸਿੰਘੂ मोर्चे में बैठे हैं, मोर्चे सारे पूरी तकड़े होकर पूरे मजबूत होकर डटे हुए हैं। इस टाइम हर एक मोर्चा, चाहे सिंघू बॉर्डर हुआ, चाहे टिकरी बॉर्डर हुआ, चाहे पलवल हुआ, चाहे गाजीपुर हुआ, चाहे शाहजहाँपुर बॉर्डर, पूरे तकड़े होगा, पूरे मजबूती गए लोग यही सोच कर बैठे हैं भी जीत का जाना है, यहाँ पे एकदम जीत का जाना है। कानून भी रद्द कराने, MSP गारंटी कानून भी लेकर आना है। जब हम अपने बाले ते चले थे, मान ने कहा था मोदी नू तीनों कानून तो अपने रख ले, सिर्फ मानू एक MSP की लाइन लिख कर दे दे, पर यो मन्ने नहीं। फिर हम दिल्ली आए, बैरीगेड तोड़ का, फिर मान ने इनू कहा इब तो कानून रद्द भी करावांगे और MSP गारंटी कानून भी लेकर जाएंगे। पहली गल तो यह करनी है कि जिहड़ी दीप की गिरफ्तारी हुई है ਉਹਦੇ ਸੰਬੰਧ 'ਚ कि दीप नाल मेरे हज़ारां जिहड़े वखरेवें हैगे आ, मतभेद हैगे आ, बहुत सारियां ਇਹੋ ਜਿਹੀਆਂ ਗੱਲਾਂ जिन्हां नाल मैं सहमत नहीं हैगा दीप ਦੀਆਂ ਦੇ ਨਾਲ। ਬਹੁਤੀਆਂ ਐਸੀਆਂ ਮੇਰੀਆਂ ਗੱਲਾਂ ਜਿਹੜੀਆਂ ਨਾਲ दीप सहमत नहीं होगा। किसान आगूआं ਦੀਆਂ ਅਨੇਕਾਂ ਗੱਲਾਂ ਨਾਲ मैं सहमत नहीं हैगा, ਉਹ ਮੇਰੀਆਂ ਨਾਲ सहमत नहीं हैगे। ਇਹ ਵਿਚਾਰਾਂ ਦਾ ਵਖਰੇਵਾਂ ਜਿਹੜਾ ਉਹ ਚੱਲਦਾ ਹੋਣਾ ਵੀ ਬੜਾ ਲਾਜ਼ਮੀ ਹੁੰਦਾ ਹੈ, ਕਿਉਂਕਿ ਜਿੱਥੇ ਵੱਖੋ ਵੱਖਰੇ ਵਿਚਾਰਾਂ ਦੇ ਲੋਕ ਹੁੰਦੇ ਨੇ ਉੱਥੇ ਸਹੀ ਜਿਹੜੀ ਕੋਈ ਚੀਜ਼ ਆ ਹੁੰਦੀ ਹੈ। ਇੱਕੋ ਹੀ ਵਿਚਾਰਧਾਰਾ ਇਕੱਠੀ ਹੋ ਜਾਣੀ, ਉੱਥੇ ਵੀ ਗੜਬੜ ਹੋ ਜਾਂਦੀ ਹੈ। ਸੋ ਪਰ ਮੈਂ ਅੱਜ ਜਿਹੜੀ ਗੱਲ ਕਰਨੀ ਚਾਹੁੰਦਾ ਕਿ ਕਿਸਾਨ ਆਗੂਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਹੁਣ ਕਿਸਾਨ ਆਗੂਆਂ ਨੂੰ ਜਿੰਨੀਆਂ ਵੀ ਸਾਡੀਆਂ ਗ੍ਰਿਫਤਾਰੀਆਂ ਹੋਈਆਂ ਨੇ, ਜਿਹੜੇ ਆਗੂ ਸਾਡੇ, ਜਿਹੜੇ ਕਿਸਾਨ ਸਾਡੇ ਜੇਲ੍ਹਾਂ 'ਚ ਬੈਠੇ ਨੇ, ਥਾਣਿਆਂ 'ਚ ਰੁਲੀ ਜਾਂਦੇ ਨੇ, ਉਹਨਾਂ 'ਚ ਦੀਪ ਵੀ ਇੱਕ ਆ। ਹੁਣ ਆਪਾਂ ਇਹ ਨਾ ਹੋਵੇ ਵੀ ਇਕੱਲੇ ਦੀਪ ਨੂੰ ਪਾਸੇ ਛੱਡ ਦੇਈਏ। ਕਹਿੰਦੇ ਹੁੰਦੇ ਆ ਕਿ ਜੇ ਆਪਦਾ ਮਾਰੂ ਸਾਹਮਣੇ ਸਿੱਟੂ, ਜੇ ਆਪਦੇ ਬੰਦੇ 'ਚ ਗਲਤੀ ਵੀ ਹੋਵੇ ਕੋਈ, ਜੇ ਤੁਹਾਨੂੰ ਲੱਗਦਾ ਹੋਵੇ ਕਿ ਉਹਦੇ 'ਚ ਕੋਈ ਗਲਤੀ ਆ, ਤਾਂ ਉਹਨੂੰ ਅੰਦਰ ਵਾੜ ਕੇ ਵੀ ਸਮਝਾਇਆ ਜਾ ਸਕਦਾ ਹੁੰਦਾ, ਉਹਦੇ ਨਾਲ ਬਾਅਦ 'ਚ ਵੀ ਇਹ ਗੱਲਾਂ ਨਜਿੱਠੀਆਂ ਜਾ ਸਕਦੀਆਂ ਹੁੰਦੀਆਂ ਨੇ। ਪਰ ਅੱਜ ਜਦੋਂ ਸਾਡੇ ਘੋਲ ਦੇ ਵਿੱਚ ਸਰਕਾਰ ਨੂੰ ਇਹ ਸੱਟ ਮਾਰਨ ਦਾ ਮੌਕਾ ਮਿਲ ਰਿਹਾ, ਕਿਉਂਕਿ ਉਹਨਾਂ ਨੇ ਦੇਖਿਆ ਕਿ ਦਫਾੜ ਹੋ ਗਏ, ਡੋਡੀ ਹੋ ਗਏ, ਤਾਂ ਉਹਨਾਂ ਨੇ ਸੰਨ ਲਾ ਲੈਣੀ ਆ। ਉਹਨਾਂ ਨੇ ਸਾਨੂੰ ਅੱਡੋ ਫਾਟੀ ਕਰਕੇ ਆਪਸ ਵਿੱਚ ਲੜਾ ਕੇ, ਆਪਸ ਵਿੱਚ ਇੱਕ ਦੂਜੇ ਦੇ ਖਿਲਾਫ ਅਸੀਂ ਪ੍ਰਚਾਰ ਕਰਾਂਗੇ, ਫਿਰ ਜਦੋਂ ਤਾਂ ਸਰਕਾਰ ਨੂੰ ਸੌਖਾ ਹੋ ਜਾਣਾ ਸਾਡੇ ਅੰਦੋਲਨ। ਪੰਜਾਬ ਦੀ ਕਿਸਾਨੀ ਦਾ ਦਰਦ ਦਿਲਾਂ ਵਿੱਚ ਸਮੋਈ ਪੂਰੇ ਕੈਲੀਫੋਰਨੀਆ ਤੋਂ ਟ੍ਰੇਸੀ ਦੀ ਧਰਤੀ ਤੇ ਪਹੁੰਚੇ ਪੰਜਾਬ ਦੇ ਵਾਰਸੋ। ਤਕਰੀਬਨ ਬਹੁਤ ਸਾਰੀਆਂ ਵਿਚਾਰਾਂ ਹੋ ਚੁੱਕੀਆਂ, ਮੈਂ ਰਿਪੀਟ ਨਹੀਂ ਕਰਨੀਆਂ। ਕੁਝ 2-3 ਮੇਰੇ ਜਿਹੜੇ ਮੈਂ ਸਵਾਲ ਦੇਖ ਰਿਹਾ ਸੀ ਵਿਸ਼ੇ ਰਹਿ ਗਏ ਨੇ। 6 ਫਰਵਰੀ ਨੂੰ ਫ੍ਰਿਜਨੋ ਦੀ ਧਰਤੀ ਤੇ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਆਪ ਜੀਆਂ ਦਾ ਭਰਵਾਂ ਇਕੱਠ ਹੋਇਆ, ਪੂਰੇ ਕੈਲੀਫੋਰਨੀਆ ਤੋਂ ਸੰਗਤਾਂ, ਹਰ ਗੁਰੂ ਘਰ ਦੀਆਂ ਕਮੇਟੀਆਂ, ਸਾਡੀਆਂ ਲੋਕਲ ਸੰਸਥਾਵਾਂ ਪਹੁੰਚੀਆਂ। ਉੱਥੇ ਵੀ ਕੁਝ ਐਲਾਨਨਾਮੇ ਹੋਇਆ, ਮੈਂ ਸਿਰਫ ਉਹ ਤੁਹਾਨੂੰ ਯਾਦ ਕਰਾਉਣੇ ਨੇ। ਉਹਨਾਂ ਵਿੱਚ ਪਹਿਲਾ ਮੁੱਦਾ ਇਹ ਸੀ ਜਿਹੜਾ ਅਸੀਂ ਆਪਾਂ ਸਾਰਿਆਂ ਨੇ ਰਲ ਕੇ ਉੱਥੋਂ ਦੀ ਸੰਯੁਕਤ ਮੋਰਚਾ ਦੀ ਟੀਮ ਤੱਕ ਇਹ ਪਹੁੰਚ ਬਣਾਈ ਕਿ ਹੁਣ ਕੱਲਾ ਸਾਡੇ ਜਿਹੜੀ ਜਿੱਤ ਆ, ਸਾਡੇ ਕੱਲੇ ਇਹ 3 ਕਾਲੇ ਬਿੱਲ ਮਾਫ ਕਰਾਉਣਾ ਨਹੀਂ, ਬਿੱਲਾਂ ਦੇ ਨਾਲ ਨਾਲ ਇੱਕ ਬੱਚੇ ਨੂੰ ਜੇਲ੍ਹਾਂ ਤੋਂ ਛਡਾ ਕੇ ਵੀ ਪੰਜਾਬ ਦੀ ਧਰਤੀ ਜਾਂ ਹਰਿਆਣਾ ਜਿੱਥੋਂ ਦੇ ਵੀ ਨੇ ਵਾਪਸ ਆਪੋ ਆਪਣੇ ਘਰੀਂ ਬਾੜਨਾ। ਇਹ ਅਸੀਂ ਪਹਿਲਾ ਮੁੱਦਾ ਉੱਥੇ ਸਾਰਿਆਂ ਨੇ ਆਪਾਂ ਰਲ ਕੇ ਪਾਸ ਕੀਤਾ। ਬਾਕੀ 3 ਹੋਰ ਹੋਏ ਨੇ। ਇੱਕ ਮੈਂ ਤੁਹਾਡੇ ਹੋਰ ਮੁੱਦਾ ਖਾਸ ਕਰਕੇ, ਕਿਉਂਕਿ ਅਸੀਂ ਬੇ ਏਰੀਏ ਦੇ ਬਹੁਤ ਨੇੜੇ ਬੈਠੇ ਆ, ਤਾਂ ਯਾਦ ਰੱਖਿਓ ਬੇ ਏਰੀਆ ਵਾਲਿਓ, ਇਸ ਬੇ ਏਰੀਆ ਦੇ ਵਿੱਚ ਜਿਹੜੇ ਅੱਜ ਮੀਡੀਆ ਦੇ ਰਾਹੀਂ ਉੱਥੋਂ ਦੀ ਜਿਹੜੀ ਸਿੰਗਰ ਕਹਿ ਲਓ ਜਾਂ ਉੱਥੋਂ ਦੇ ਜਿਹੜੇ ਆ ਐਕਟਰ, ਖਾਸ ਕਰਕੇ ਸਿੰਗਰ ਪੰਜਾਬ ਦੇ ਨੇ ਬੜਾ ਸਾਥ ਦਿੱਤਾ, ਪਰ ਜਿਹੜੇ ਫਿਲਮੀ ਐਕਟਰ ਨੇ ਜਿਹੜੇ ਆ ਕੇ ਇੱਥੇ ਡਾਲਰ, ਲੱਖਾਂ ਡਾਲਰ ਸਟੇਜਾਂ ਤੋਂ ਕਮਾ ਕੇ ਲਿਜਾਂਦੇ ਨੇ। ਇੱਕ ਮਤਾ ਉੱਥੇ ਇਹ ਵੀ ਪਾਸ ਹੋਇਆ ਕਿ ਕੈਲੀਫੋਰਨੀਆ ਦੀ ਧਰਤੀ ਤੇ ਆਪਾਂ ਉਹਨਾਂ ਨੂੰ ਬਣਨ ਨਹੀਂ ਦੇਣਾ। ਹੁਣ ਸੋ ਬੇਨਤੀ ਆ ਵੀ ਜਦੋਂ ਅਸੀਂ ਕਦੇ ਅੱਜ ਨਹੀਂ, ਸਾਲ 2 ਸਾਲ 5 ਸਾਲ ਬਾਅਦ ਜਦੋਂ ਵੀ ਉਹ ਇੱਥੇ ਆਉਣ, ਤਾਂ ਤੁਸੀਂ ਫਿਰ ਬੇ ਏਰੀਆ ਵਾਲਿਓ ਇੱਕ ਸੁਨੇਹਾ ਜ਼ਰੂਰ ਦਿਓ ਕੌਮ ਨੂੰ। ਤਾਂ ਫ੍ਰਿਜਨੋ ਵੱਲੋਂ ਬੱਸਾਂ ਭਰ ਕੇ ਆਵਾਂਗੇ,
ਇਹਨਾਂ ਦੇ ਸ਼ੋਅ ਨਹੀਂ ਅਸੀਂ ਚੱਲਣ ਦੇਣੇ। ਇਹ ਵੱਡੀ ਗੱਲ ਕਰਨੀ, ਇਹਨਾਂ ਨੂੰ ਪਤਾ ਲੱਗੇ ਕਿ ਇਹ ਮੋਦੀ ਦੇ ਮਗਰ ਲੱਗ ਕੇ, ਇੱਕ ਝੂਠ ਦੀਆਂ ਪੰਡਾਂ ਬੰਨ੍ਹਣ ਵਾਲਿਆਂ ਦੇ ਮਗਰ ਲੱਗ ਕੇ, ਇਹ ਫਿਲਮਾਂ ਵਾਲੇ ਪੈਸਾ ਕਮਾਉਣ ਦੀ ਖਾਤਰ ਪੈਸਾ ਲੈ ਕੇ ਕਿਵੇਂ ਝੂਠ ਬੋਲਦੇ ਆ। ਇਸ ਗੱਲ ਦਾ ਧਿਆਨ ਰੱਖਿਓ। ਹਰਿਆਣੇ ਵਾਲੇ ਮੁੰਡੇ ਦੀ ਆਪਾਂ ਸਪੀਚ ਸੁਣੀ ਆ ਵੀਰ ਦੀ, ਚਲੋ ਬਾਕੀ ਤਾਂ ਜਿਹੜੇ ਸਟੇਜੀ ਲੀਡਰ ਨੇ ਵੀਰ, ਸਟੇਜਾਂ ਤੋਂ ਬੋਲਦੇ, ਉਹਨਾਂ ਦਾ ਇੱਕ ਐਕਸਪੀਰੀਅੰਸ ਹੁੰਦਾ। ਤੁਸੀਂ ਉਹਨਾਂ ਬੱਚਿਆਂ ਦੀ ਦ੍ਰਿੜਤਾ ਦੇਖੋ ਕਿੰਨੀ ਆ। ਇੱਕ ਚੀਜ਼ ਉਹਨੇ ਕਹੀ ਆ, ਬਹੁਤ ਸਾਰੇ ਵੀਰਾਂ ਦੇ ਮਨਾਂ ਦੇ ਵਿੱਚ, ਜਦੋਂ ਅਸੀਂ ਕੈਲੀਫੋਰਨੀਆ ਦੇ ਵਿੱਚ ਵੀ, ਕਿਉਂਕਿ ਫ੍ਰਿਜਨੋ ਵੱਲੋਂ ਜਦੋਂ ਅਸੀਂ ਤਿਆਰੀਆਂ ਕਰਦੇ ਹਾਂ, ਫੋਨ ਕਰਦੇ ਹਾਂ ਵੀਰਾਂ ਨੂੰ ਵੀ ਆਪਾਂ ਜਾਣਾ, ਵੱਧ ਤੋਂ ਵੱਧ ਆਪਾਂ ਹਰ ਜਗ੍ਹਾ ਪਹੁੰਚਣਾ, ਚਾਹੇ ਉਹ LAC ਚਾਹੇ ਕਿਤੇ ਵੀ ਇਕੱਠਾ। ਹੁਣ ਤੱਕ ਆਏ ਆ, ਅੱਗੇ ਰਲ ਕੇ ਆਈ ਸਾਰੇ ਜਾਵਾਂਗੇ ਆਪਾਂ, ਔਰ ਸਾਰਿਆਂ ਨੇ ਆਪਣੇ ਪਰਿਵਾਰਾਂ ਸਮੇਤ ਤੁਰਿਆ ਕਰੋ। ਤਾਂ ਬਹੁਤ ਸਾਰੇ ਵੀਰਾਂ ਦੇ ਸਵਾਲ ਮਨ 'ਚ ਆਉਂਦਾ ਵੀ ਕੀ ਇੱਥੋਂ ਦੀਆਂ ਇਹ ਰੈਲੀਆਂ ਉੱਥੇ ਅਸਰ ਦਿਖਾਉਣਗੀਆਂ? ਬਿਲਕੁਲ ਦਿਖਾਉਣਗੀਆਂ। ਰੈਲੀਆਂ ਦੇ ਰੂਪ ਬਦਲਨੇ ਪੈ ਸਕਦੇ ਆ। 26 ਤਰੀਕ ਤੱਕ ਅਸੀਂ ਅੰਬੈਸੀਆਂ ਘੇਰੀਆਂ, ਰੋਡ ਮਾਰਚ ਕੀਤੇ, ਪ੍ਰੋਟੈਸਟ ਕੀਤੇ। ਉਹਨਾਂ ਨੇ ਕੀ ਕੀਤਾ? ਅੱਜ ਪੂਰੇ ਵਰਲਡ ਵਾਈਡ ਜਿੰਨੀਆਂ ਵੀ ਸੰਸਥਾਵਾਂ ਨੇ, ਚਾਹੇ ਉਹ ਅਮਰੀਕਨ, ਆਪਣੇ ਕੋਲੇ ਆ ਦੇਖਿਆ ਤੁਸੀਂ, ਆ ਕੇ ਗਏ ਨੇ ਪੋਲੀਟੀਕਲ ਮੈਂਬਰ, ਸਾਰਿਆਂ ਨੂੰ ਇਹ ਪਤਾ ਲੱਗ ਗਿਆ ਕਿ ਪੂਰੇ ਵਰਲਡ ਵਾਈਡ ਪਤਾ ਲੱਗ ਗਿਆ ਕਿ ਇੰਡੀਆ ਦੀ ਡੈਮੋਕ੍ਰੇਸੀ ਦੀ ਜਿਹੜੀ ਗੱਲ ਕਰਦੇ ਆ, ਉੱਥੇ ਮਰਡਰ ਹੋ ਰਿਹਾ, ਡੈਮੋਕ੍ਰੇਸੀ ਦਾ ਕਤਲ ਹੋ ਰਿਹਾ। ਤੇ ਪੂਰੇ ਦੁਨੀਆ ਤੋਂ ਲੋਕਾਂ ਨੇ ਆਵਾਜ਼ ਉਠਾਈ। ਟਵਿੱਟਰ ਦੇ ਰਾਹੀਂ ਤੁਸੀਂ ਦੇਖਿਆ, ਦੁਨੀਆ ਨੇ ਹਿਲਾ ਕੇ ਰੱਖ ਦਿੱਤਾ ਮੋਦੀ ਨੂੰ, ਲਾਹਨਤਾਂ ਪਾਈਆਂ ਨੇ। ਇਹ ਵੱਡੀ ਕਾਮਯਾਬੀ ਆ। You know, youth and senior, they should get together and find a platform so they can communicate with each other. So, मैं इन्ना नाली उन्होंने पूरी कोशिश करन उन्नी तर वापस ना जान जिन्नी देर तक वो 3 ਜਿਹੜੇ अनजस्ट ला रिवोक नहीं ਹੁੰਦੇ, ਤੇ ਨਾਲੇ ਜਿਹੜੇ ਇਨੋਸੈਂਟ, ਜਿਹੜੇ ਆਪਣੇ ਬ੍ਰਦਰ ਸਿਸਟਰਸ ਜਾਂ ਬਜ਼ੁਰਗਾਂ ਨੂੰ ਜੇਲ੍ਹਾਂ ਵਿੱਚ ਦਾਖਲ ਕੀਤਾ ਆ, ਉਹਨਾਂ ਨੂੰ ਰਿਹਾ ਨਹੀਂ ਕਰਾ ਲਿੱਤਾ ਜਾਂਦਾ। ਅਮਰੀਕਨ ਸਿੱਖ ਕਾਕਸ ਕਮੇਟੀ ਤੇ ਅਮਰੀਕਨ ਸਿੱਖ ਕੰਗਰੈਸ਼ਨਲ ਕਾਕਸ ਵੱਲੋਂ ਜਿਹੜਾ ਕਿ ਆਪ ਜੀ ਨੂੰ ਪਤਾ ਕਿ ਇਹ ਪ੍ਰੋਗਰਾਮ ਜਿਹੜੇ ਕਿ ਦਸੰਬਰ ਵਿੱਚ ਹੀ ਜਿਹੜੇ ਚੇਅਰਮੈਨ ਜੌਨ ਗਵਰਨਮੈਂਟੀ ਕੈਲੀਫੋਰਨੀਆ ਦੇ, ਤੇ ਨਾਲੇ ਡੇਵਿਡ ਵੈਲਡਿਓ ਤੁਹਾਡੇ ਸਦਰਨ ਰਿਪਬਲਿਕਨ ਕਾਂਗਰਸਮੈਨ ਨੇ ਉਦੋਂ ਹੀ ਚਿੱਠੀ ਲਾਗੂ ਕਰ ਦਿੱਤੀ ਸੀ ਕਿ ਐਂਬੈਸਡਰ ਇੰਡੀਆ ਜਿਹੜਾ ਕਿ ਵਾਸ਼ਿੰਗਟਨ DC 'ਚ, ਕਿ ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨ ਨੇ ਇਹਨਾਂ ਨੂੰ ਪ੍ਰੋਟੈਕਟ ਕੀਤਾ ਜਾਵੇ, ਨਾ ਕਿ ਵਾਧੂ ਕੰਮ ਵਧੇ। ਉਸ ਤੋਂ ਇਲਾਵਾ ਕਾਕਸ ਸ਼ੁਰੂ ਤੋਂ ਹੀ ਇਹ ਹਿਊਮਨ ਰਾਈਟਸ ਵਾਇਲੇਸ਼ਨ ਤੋਂ ਇਲਾਵਾ ਸਕੂਲ ਬੁਲਿੰਗ, ਹੇਟ ਕ੍ਰਾਈਮ ਦੇ ਇਸ਼ੂ 'ਤੇ ਆਵਾਜ਼ ਉਠਾਉਂਦੀ ਰਹੀ ਹੈ। ਐਂਡ ਸਪੈਸ਼ਲੀ ਜਦੋਂ ਕਿ ਅਮਰੀਕਨ ਸਿੱਖ ਕਾਕਸ ਕਮੇਟੀ ਨੇ 2014 ਵਿੱਚ ਸਿੱਖ ਜੈਨੋਸਾਈਡ ਬਾਰੇ ਵੀ ਚਿੱਠੀ ਲਿਖੀ ਮੈਂਬਰਸ ਆਫ ਕਾਂਗਰਸ ਨੂੰ। ਅੱਜ ਵੀ ਤੁਹਾਡੇ ਇਸ ਪ੍ਰੋਗਰਾਮ ਕਰਕੇ ਸਪੈਸ਼ਲੀ ਧੰਨਵਾਦ ਕਰਦਾ ਹਾਂ ਕੈਲੀਫੋਰਨੀਆ ਮਹਾ ਪੰਚਾਇਤ ਉਹਨਾਂ ਨੂੰ। ਉਹਨਾਂ ਦਾ ਮੈਸੇਜ ਇਹ ਅੱਜ ਭੇਜਿਆ ਗਿਆ ਜੈਰੀ ਮਕਨਾਣੀ, ਕਿ ਜਿਹੜੇ ਕਿ ਇਸ ਏਰੀਆ ਦੇ ਮੈਂਬਰਸ ਆਫ ਕਾਂਗਰਸ ਨੇ, ਉਹਨਾਂ ਨੇ ਲਿਖਿਆ ਹੈ, ਐਜ਼ 2 of the largest democracies in our global society, the US-India relationship is vitally important. However, America cannot be silent when those democratic values are ignored. He further goes on to state, a nation and citizens are brutalized and imprisoned for simply voicing their opposition. Following the passage of the new agricultural legislations, thousands of farmers gathered in New Delhi to peacefully protest these laws. They were met with tear gas, baton attacks, and more. Some are being still held as political prisoners. And let me repeat that again. The congressman states some are still being held as political prisoners. He further goes on to say that freedom to civilly express disagreement with one's government is the foundation of a democracy. In that spirit, I urge the Indian government to respect that freedom. So we are thankful for this organization to bring together so many organizations, and especially our youth, our young men, women who are now expressing, as just the young ladies before me had stated, that we all need to get together and be working with our members of Congress, our elected officials throughout California to bring the message across. We are very grateful that we are living in this country where these freedoms of voice is one of the main fundamental of this country. And please, we urge each and every one of you to raise your voices, especially what is happening against our farmers in India, against all the farmers, not just of Punjab or Haryana, but all the farmers. So thank you very much. American Sikh Congressional Caucus will always be your voice. It will be the voice with members, over 50 members of Congress
that are there today. ਅੱਜ ਦਾ ਪ੍ਰੋਗਰਾਮ ਜੋ ਹੈ ਉਹ ਜੋ ਪੰਜਾਬ ਦੀ ਧਰਤੀ ਦੇ ਉੱਤੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਸਮੁੱਚੇ ਭਾਰਤ ਦੇ ਕਿਸਾਨਾਂ ਨੇ ਮੋਰਚਾ ਲਾਇਆ ਹੈ ਪਿਛਲੇ 2.5 ਮਹੀਨੇ ਤੋਂ ਕਿ ਜੋ 3 ਕਾਲੇ ਕਾਨੂੰਨ ਮੋਦੀ ਸਰਕਾਰ ਨੇ ਲਿਆਂਦੇ ਨੇ ਉਹਨਾਂ ਨੂੰ ਰਿਪੀਲ ਕਰਨ ਲਈ। ਅੱਜ ਦਾ ਪ੍ਰੋਗਰਾਮ ਸਾਡਾ ਇਹੀ ਹੈ ਕਿ ਅਸੀਂ ਉੱਥੇ ਦੇ ਸਮੁੱਚੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਭਾਈ ਜੋ ਅਗਲਾ ਪ੍ਰੋਗਰਾਮ ਹੈ ਉਹ ਸਾਰੇ ਜੋਸ਼ ਅਤੇ ਹੋਸ਼ ਨੂੰ ਰਲਾ ਕੇ ਇੱਕ ਜਗ੍ਹਾ ਇਕੱਠੇ ਹੋ ਕੇ ਜੋ ਪ੍ਰੋਗਰਾਮ ਹੈ ਉਹ ਲੋਕਾਂ ਨੂੰ ਦਿਓ ਤਾਂ ਕਿ ਇਸ ਮੋਰਚੇ ਦੀ ਸਫਲਤਾ ਲਈ ਜਿੰਨੇ ਪਰਦੇਸੀ ਵੀਰ ਤੜਫ ਰਹੇ ਨੇ ਜੋ ਕੁਝ ਇੱਧਰੋਂ ਕਰ ਰਹੇ ਨੇ ਤੇ ਅਰਦਾਸ ਹੈ ਸੱਚੇ ਪਾਤਸ਼ਾਹ ਦੇ ਅੱਗੇ ਕਿ ਇਸ ਜੋ ਮੋਰਚੇ ਨੂੰ ਸਫਲਤਾ ਮਿਲੇ। ਅੱਜ ਇੱਥੇ ਕਾਂਗਰਸਮੈਨ, ਅਸੈਂਬਲੀਮੈਨ ਅਤੇ ਹੋਰ ਸਾਡੇ ਚੁਣੇ ਹੋਏ ਨੁਮਾਇੰਦੇ ਪਹੁੰਚ ਨੇ। ਆਪਾਂ ਸਭਨਾਂ ਨੇ ਉਹਨਾਂ ਦੇ ਵਿਚਾਰ ਸੁਣਨੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਇਸ ਔਖੀ ਘੜੀ ਦੇ ਵਿੱਚ ਅੱਜ ਕਿਸਾਨ ਮਜ਼ਦੂਰ ਦੇ ਮੋਰਚੇ ਨਾਲ ਖੜੇ ਨੇ। ਪ੍ਰਿਤਪਾਲ ਸਿੰਘ, ਕੋਆਰਡੀਨੇਟਰ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਅਸੀਂ ਕੈਲੀਫੋਰਨੀਆ ਸਟੇਟ ਦੇ ਸ਼ਹਿਰ ਟ੍ਰੇਸੀ ਵਿੱਚ ਸੰਗਤ ਦੇ ਰੂਪ ਵਿੱਚ ਇੱਥੇ ਇਕੱਠੇ ਹੋਏ ਹਾਂ। ਬਹੁਤ ਵੱਡਾ ਸਮਾਗਮ ਜਿਹਨੂੰ ਮਹਾ ਪੰਚਾਇਤ ਦਾ ਨਾਮ ਵੀ ਦਿੱਤਾ ਹੋਇਆ। ਸਮੁੱਚੇ ਇਸ ਹਲਕੇ ਦੇ ਗੁਰੂ ਘਰ, ਸਮੁੱਚੀਆਂ ਜਥੇਬੰਦੀਆਂ ਇਸ ਪ੍ਰੋਗਰਾਮ 'ਚ ਅੱਜ ਸ਼ਾਮਲ ਹੋ ਰਹੀਆਂ। ਇਸ ਪ੍ਰੋਗਰਾਮ ਦੀ ਜਿਹੜੀ ਰੂਪ ਰੇਖਾ ਆ ਜਾਂ ਰੂਏ ਰਵਾਂ ਆ ਉਹ ਜਿਹੜਾ ਹਿੰਦੁਸਤਾਨ ਦੇ ਵਿੱਚ ਕਿਸਾਨੀ ਦਾ ਸੰਘਰਸ਼ ਚੱਲ ਰਿਹਾ ਉਹਦੇ ਬਾਰੇ ਅਸੀਂ ਸਾਰੀਆਂ ਸੰਗਤ ਦੇ ਰੂਪ ਵਿੱਚ ਜਥੇਬੰਦੀਆਂ ਸਾਰੀਆਂ ਇਕੱਤਰ ਹੋ ਕੇ ਜਿਹੜੇ ਸਾਡੇ ਵੀਰ ਭਰਾ ਭੈਣਾਂ ਬਜ਼ੁਰਗ ਮਾਤਾਵਾਂ ਜਿਹੜੇ ਇਸ ਵੇਲੇ ਕਿਸਾਨੀ ਦੇ ਸੰਘਰਸ਼ ਵਿੱਚ ਸ਼ਾਮਲ ਨੇ ਉਹਨਾਂ ਦੀ ਹਮਾਇਤ ਵਾਸਤੇ ਉਹਨਾਂ ਨੂੰ ਪੁਰਜ਼ੋਰ ਆਪਣੇ ਵੱਲੋਂ ਹਮਾਇਤ ਦੇਣ ਵਾਸਤੇ ਅਸੀਂ ਅੱਜ ਇੱਥੇ ਇਕੱਤਰ ਹੋਏ ਹਾਂ। ਅਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਹਿੰਦੁਸਤਾਨ 'ਚ ਚੱਲ ਰਿਹਾ ਸੰਘਰਸ਼ ਆ ਉਹ ਕਿਸਾਨਾਂ ਦਾ ਕਾਮਯਾਬੀ ਦੇ ਨਾਲ ਸੰਪੂਰਨ ਹੋਵੇ। ਜਿਹੜੇ 3 ਬਿੱਲ ਆ ਉਹਨਾਂ ਨੂੰ ਰੱਦ ਕੀਤਾ ਜਾਵੇ। ਜਿਹੜੇ ਸਾਡੇ ਨੌਜਵਾਨ ਬਿਨਾਂ ਮਤਲਬ ਫੜੇ ਹੋਏ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ ਅਤੇ ਜਿਹੜੇ ਸ਼ਹੀਦ ਸਿੰਘ ਹੋ ਗਏ ਸਾਡੇ ਇਸ ਸਿਲਸਿਲੇ ਸਾਰੇ ਦੇ ਵਿੱਚ ਉਹਨਾਂ ਦੀ ਸਾਰ ਲਈ ਜਾਵੇ। ਅਸੀਂ ਬੇਸਿਕਲੀ ਅੱਜ ਇਹੀ ਗੱਲ ਕਰਾਂਗੇ। ਅੱਜ ਇੱਥੇ ਦੇ ਪ੍ਰੋਗਰਾਮ 'ਚ ਸਾਡੇ ਇੱਥੋਂ ਦੇ ਇਲੈਕਟਡ ਅਫੀਸ਼ੀਅਲ ਵੀ ਸ਼ਾਮਲ ਹੋ ਰਹੇ ਆ ਔਰ ਪਿਛਲੇ ਦਿਨਾਂ 'ਚ ਕਾਂਗਰਸ ਵੱਲੋਂ ਜਾਂ ਹੋਰ ਜਿੰਨੇ ਵੀ ਅਸੈਂਬਲੀ ਵੱਲੋਂ ਜਿੰਨੇ ਇਲੈਕਟਡ ਅਫੀਸ਼ੀਅਲ ਨੇ ਉਹਨਾਂ ਨੇ ਆਪਣੇ ਆਪਣੇ ਤੌਰ 'ਤੇ ਇਕੱਤਰ ਹੋ ਕੇ ਆਪਣੇ ਆਪਣੇ ਤੌਰ 'ਤੇ ਇਕੱਲੇ ਇਸ ਸੰਘਰਸ਼ ਦੀ ਉਹਨਾਂ ਨੇ ਹਮਾਇਤ ਕੀਤੀ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਅੱਜ ਸਮੂਹ ਸਾਧ ਸੰਗਤ ਟ੍ਰੇਸੀ ਕੈਲੀਫੋਰਨੀਆ ਦੇ ਵਿੱਚ ਇਕੱਠ ਹੋ ਰਿਹਾ ਹੈ। ਮਹਾ ਪੰਚਾਇਤ ਜੋ ਇੱਕ ਨਵਾਂ ਨਾਮ ਮਿਲਿਆ ਹੈਗਾ ਵੱਡੇ ਇਕੱਠ ਕਰਨ ਦਾ ਸਰਕਾਰ ਦੇ ਜੋ ਕਾਲੇ ਕਾਨੂੰਨਾਂ ਦੇ ਵਿਰੁੱਧ ਉਸ ਦੇ ਲਈ ਇਹ ਵੱਡੇ ਇਕੱਠ ਹੋ ਰਹੇ ਆ ਤਾਂ ਕਿ ਸਾਰੇ ਲੋਕਾਂ ਨੂੰ ਜਗਾਇਆ ਜਾਵੇ ਇਹਨਾਂ ਕਾਨੂੰਨਾਂ ਦੇ ਵਿਰੁੱਧ। ਅਤੇ ਇੱਥੇ ਅੱਜ ਕੈਲੀਫੋਰਨੀਆ ਤੋਂ ਅਮਰੀਕਾ ਤੋਂ ਸਮੂਹ NRI ਵੱਲੋਂ ਭਾਰਤ ਸਰਕਾਰ ਦੇ ਜੋ ਕਾਨੂੰਨਾਂ ਦੇ ਵਿਰੁੱਧ ਉਹਨਾਂ ਦੇ ਹੱਕਾਂ ਦੇ ਵਿੱਚ ਲੋਕਾਂ ਦੇ ਹੱਕ ਕਿਸਾਨਾਂ ਦੇ ਹੱਕਾਂ ਦੇ ਵਿੱਚ ਇਕੱਠ ਇਹ ਕੀਤਾ ਜਾ ਰਿਹਾ ਹੈਗਾ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸਾਡੀ ਬੇਨਤੀ ਹੈ ਅਤੇ ਅਪੀਲ ਆ ਗੌਰਮੈਂਟ ਨੂੰ ਕਿ ਕਾਲੇ ਕਾਨੂੰਨ ਵਾਪਸ ਲਏ ਜਾਣ ਅਤੇ ਦੂਸਰਾ ਜੋ ਨੌਜਵਾਨ ਸਾਡੇ ਜੇਲ੍ਹਾਂ ਦੇ ਵਿੱਚ ਬੰਦੀ ਆ ਉਹਨਾਂ ਦੀ ਰਿਹਾਈ ਕੀਤੀ ਜਾਵੇ ਅਤੇ ਤੀਸਰਾ ਕਿਸੇ ਵੀ ਧਰਮ ਨੂੰ ਫਿਰਕੇ ਨੂੰ ਜੋ ਇੱਕ ਸਿੱਖ ਧਰਮ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਉਹ ਚੀਜ਼ ਬੰਦ ਕੀਤੀ ਜਾਵੇ ਕਿਉਂਕਿ ਇਹ ਕਿਰਦਾਰਕੁਸ਼ੀ ਹੋ ਜਾਂਦੀ ਹੈ ਕਿਸੇ ਵੀ ਕੌਮ ਦੇ ਲਈ। ਸੋ ਇਹ ਸਮੂਹ NRI ਭਰਾ ਇਕੱਠੇ ਹੋ ਕੇ ਬੇਨਤੀ ਕਰ ਰਹੇ ਆ। ਟ੍ਰੇਸੀ ਕੈਲੀਫੋਰਨੀਆ ਤੋਂ ਇੱਕ ਮਹਾ ਪੰਚਾਇਤ ਦੇ ਰੂਪ ਦੇ ਵਿੱਚ ਇੱਕ ਬੜੀ ਵੱਡੀ ਰੈਲੀ ਹੋ ਰਹੀ ਆ, ਹਜ਼ਾਰਾਂ ਦੇ ਇਕੱਠ ਹੋਣਗੇ। ਇਸ ਦੇ ਵਿੱਚ ਸਾਡੇ ਕਿਸਾਨ ਆਗੂ ਸੰਬੋਧਨ ਕਰ ਰਹੇ ਆ ਅਤੇ ਸਾਡੇ ਲੋਕਲ ਕਾਂਗਰਸਮੈਨ ਅਤੇ ਲੋਕਲ ਸਿਟੀ ਅਫੀਸ਼ੀਅਲਸ ਜਿਹੜੇ ਇੱਥੋਂ ਦੇ ਕਿਉਂਕਿ ਸਾਡੀ ਇੱਥੋਂ ਦੀ ਆਵਾਜ਼ ਜੋ ਸਾਡੇ ਸਰਕਾਰੀ ਜੋ ਸਾਡੇ ਨੁਮਾਇੰਦੇ ਆ ਉਹ ਗੌਰਮੈਂਟ ਅਮਰੀਕਾ ਦੇ ਥਰੂ ਭਾਰਤ ਸਰਕਾਰ ਦੇ ਵੱਲ ਪਹੁੰਚਾਈ ਜਾਊਗੀ। ਅੱਜ ਅਸੀਂ ਇੱਥੇ ਟ੍ਰੇਸੀ ਦੀ ਧਰਤੀ 'ਤੇ ਕੈਲੀਫੋਰਨੀਆ ਦੇ ਵਿੱਚ ਅਸੀਂ ਮਹਾ ਪੰਚਾਇਤ ਜਿਹੜੀ ਹੋਣ ਜਾ ਰਹੀ ਹੈ ਉਹਦੇ ਵਿੱਚ ਸ਼ਾਮਲ ਹੋਣ ਆਏ ਹਾਂ ਜੀ। ਅਸੀਂ ਆਪਣੇ ਪਿੱਛੇ ਭਾਰਤ ਦੇ ਵਿੱਚ ਕਿਸਾਨ ਭਰਾ ਜਿਹੜੇ ਸਾਡੇ ਜੂਝ ਰਹੇ ਨੇ ਉੱਥੇ ਕੋਈ 5-6 ਮਹੀਨਿਆਂ ਤੋਂ ਸਰਕਾਰ ਦੀਆਂ ਜਿਹੜੀਆਂ ਜ਼ਿਆਦਤੀਆਂ ਜਿਹੜੀਆਂ ਉੱਥੇ ਮੈਜੋਰਟੀ ਸਰਕਾਰ ਜਿਹੜੀ ਬਣੀ ਆ ਲੋਕਾਂ ਦੀ ਗਲਤੀ ਦੇ ਨਾਲ ਕਹਿ ਸਕਦੇ ਹਾਂ ਆਪਾਂ। ਸੋ ਹੁਣ ਉਹ ਆਪਣੀਆਂ ਮਨਮਰਜ਼ੀਆਂ ਕਰਦੀ ਆ ਤੋ ਉਹ ਚੀਜ਼ਾਂ ਲੋਕਾਂ 'ਤੇ ਥੋਪ ਰਹੀ ਹੈ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੀ ਹੈ ਨਹੀਂ। ਸੋ ਕਿਸਾਨਾਂ ਨੂੰ ਉਹਨਾਂ ਕਾਨੂੰਨਾਂ ਦੀ ਕੋਈ ਲੋੜ ਨਹੀਂ, ਉਹ ਕੁਛ ਮੰਗ ਨਹੀਂ ਰਹੇ। ਉਹ ਸਿਰਫ ਇਹੀ ਉਹਨਾਂ ਦੀ ਮੰਗ ਹੈਗੀ ਆ ਵੀ ਜੇ ਸਾਨੂੰ ਇਹ ਚੀਜ਼ਾਂ ਤੁਹਾਡੀਆਂ ਨਹੀਂ ਚਾਹੀਦੀਆਂ ਜਿਹੜੀਆਂ ਉਹ ਧੱਕੇ ਨਾਲ ਉਹਨਾਂ ਨੂੰ ਦੇਣੀਆਂ ਚਾਹੁੰਦੇ ਆ।
ਸੋ ਇਹਨਾਂ ਜਿਹੜੇ ਕਾਲੇ ਕਾਨੂੰਨ ਗੌਰਮੈਂਟ ਨੇ ਉੱਥੇ ਲਾਗੂ ਕੀਤੇ ਆ, ਉਹਨਾਂ ਦੀ ਵਾਪਸੀ ਦੇ ਲਈ ਅਸੀਂ ਮੋਰਲ ਸਪੋਰਟ ਦੇ ਲਈ ਆਪਣੇ ਭਰਾਵਾਂ ਦੇ ਨਾਲ ਖੜ੍ਹੇ ਹਾਂ। ਇੱਥੋਂ ਅਸੀਂ ਉਹਨਾਂ ਦੀ ਫੁੱਲ ਸਪੋਰਟ ਦੇ ਵਿੱਚ ਅੱਜ ਬਹੁਤ ਵੱਡੀ ਰੈਲੀ ਕਰਨ ਜਾ ਰਹੇ ਹਾਂ ਜੀ। ਜਿੰਨੇ ਵੀ ਇੱਥੇ ਸਾਰੇ ਆਫੀਸਰਸ ਆਏ ਨੇ ਉਹਨਾਂ ਸਾਰਿਆਂ ਦਾ ਧੰਨਵਾਦ। ਅੱਜ ਦਾ ਜੋ ਪ੍ਰੋਗਰਾਮ ਹੋਇਆ ਟ੍ਰੇਸੀ ਵਿਖੇ ਕੈਲੀਫੋਰਨੀਆ, ਇਹ ਜੋ ਇੰਡੀਆ ਸਰਕਾਰ ਫਾਰਮਰਸ ਬਿੱਲ ਲੈ ਕੇ ਆਈ ਸੀ, 3 ਕਾਲੇ ਕਾਨੂੰਨ, ਉਹਨਾਂ ਦੇ ਸੰਬੰਧ ਵਿੱਚ ਹੋਇਆ। ਅਸੀਂ ਇੱਥੇ ਇਕੱਠ ਵਿੱਚ ਇਹੀ ਕਿਹਾ ਕਿ ਭਾਈ ਇਹ ਜਿਹੜੇ ਬਿੱਲ ਆ ਇਹ ਵਾਪਸ ਲਓ, ਅਤੇ ਜਿਹੜੇ ਨੌਜਵਾਨ ਜੇਲ੍ਹਾਂ ਵਿੱਚ ਬੰਦ ਆ, ਜਿਵੇਂ ਕਿ ਦੀਪ ਸਿੱਧੂ, ਲੱਖਾ ਸਦਾਣਾ ਜਾਂ ਹੋਰ ਨੌਜਵਾਨ ਬੀਬੀਆਂ ਵੀ ਜਿਹੜੀਆਂ ਜੇਲ੍ਹਾਂ ਵਿੱਚ ਬੰਦ ਆ, ਉਹਨਾਂ ਦੀ ਰਿਹਾਈ ਦੀ ਮੰਗ ਕਰਦੇ ਹਾਂ। ਅਤੇ ਸਾਰੇ ਰਲ ਕੇ ਹਮਲਾ ਮਾਰੋ, ਅਤੇ ਜੋ ਸੰਯੁਕਤ ਮੋਰਚਾ ਜਾਂ ਜਿੱਥੇ ਵੀ ਮੋਰਚੇ ਜਿਹੜੇ ਲੱਗੇ ਹੋ ਆ, ਉਹਨਾਂ ਦੀ ਅਸੀਂ ਸਪੋਰਟ ਕਰਦੇ ਹਾਂ, ਅਤੇ ਇਹ ਜਲਦੀ ਤੋਂ ਜਲਦੀ ਜਿਹੜੇ ਬਿੱਲ ਆ ਰਿਪੀਲ ਹੋਣ, ਅਤੇ ਜਿਹੜੇ ਕਿਸਾਨ ਆ ਬੈਠੇ ਉਹ ਆਪਣੇ ਘਰਾਂ ਨੂੰ ਵਾਪਸ ਜਾਣ। ਅੱਜ ਦੇ ਇਸ ਪ੍ਰੋਗਰਾਮ 'ਤੇ ਜੋ ਕੈਲੀਫੋਰਨੀਆ, ਸੈਂਟਰਲ ਕੈਲੀਫੋਰਨੀਆ ਵਿਖੇ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਦਮਦਮੀ ਟਕਸਾਲ ਦੇ ਇਸ ਧਰਤੀ 'ਤੇ ਹੋਇਆ, ਸਮੂਹ ਨਾਰਦਰਨ ਕੈਲੀਫੋਰਨੀਆ ਦੇ ਗੁਰੂ ਘਰਾਂ ਦੇ ਵੱਲੋਂ, ਸਮੂਹ ਸਿੱਖ ਆਰਗੇਨਾਈਜੇਸ਼ਨਸ ਦੇ ਵੱਲੋਂ, ਹੋਰ ਸੋਸ਼ਲ ਆਰਗੇਨਾਈਜੇਸ਼ਨਸ ਦੇ ਵੱਲੋਂ ਇਸ ਦੀ ਕਾਲ ਦਿੱਤੀ ਗਈ ਸੀਗੀ। ਵੱਡੇ ਲੈਵਲ ਦੇ ਉੱਤੇ, ਵੱਡੇ ਪੱਧਰ ਦੇ ਉੱਤੇ ਸਾਰੇ ਹੀ ਕਮਿਊਨਿਟੀਜ਼ ਦੇ ਵਿੱਚੋਂ ਸੰਗਤਾਂ ਨੇ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਇਹ ਪ੍ਰੋਗਰਾਮ ਆਪ ਸਾਰੇ ਜਾਣਦੇ ਹੀ ਹੋ, ਜੋ 3 ਐਂਟੀ ਫਾਰਮਰ ਲਾਜ਼ ਹਨ, ਉਹਨਾਂ ਦੇ ਵਿਰੋਧ ਦੇ ਵਿੱਚ, ਉਹਨਾਂ ਦੀ ਰਿਪੀਲ ਕਰਨ ਦੀ ਡਿਮਾਂਡ ਦੇ ਵਿੱਚ ਹੋਇਆ ਹੈ। ਔਰ ਨਾਲ ਹੀ ਜੋ ਇਲੀਗਲ ਡਿਟੈਂਸ਼ਨਸ ਅੰਡਰ ਫਾਲਸ ਐਲੀਗੇਸ਼ਨਸ ਇੰਡੀਅਨ ਗਵਰਨਮੈਂਟ ਦੇ ਵੱਲੋਂ ਕੀਤੀਆਂ ਗਈਆਂ ਹਨ, ਉਹਨਾਂ ਦੇ ਡਿਮਾਂਡ ਦੇ ਵਾਸਤੇ ਹੋਇਆ ਹੈ। ਨਾਲ ਹੀ ਜੋ ਫਾਰਮਰਸ ਲੀਡਰਸ ਹਨ, ਉਹਨਾਂ ਨੇ ਜੋ ਰੋਲ ਪਲੇ ਕੀਤਾ ਹੈ, ਉਸ ਦੀ ਸ਼ਲਾਘਾ ਕੀਤੀ ਗਈ ਹੈ। ਜਿਸ ਚੀਜ਼ ਦੇ ਵਿੱਚ ਕੋਆਰਡੀਨੇਸ਼ਨ ਦੀ ਲੋੜ ਹੈ, ਉਸ ਵਾਸਤੇ ਉਹਨਾਂ ਨੂੰ ਰਿਕੁਐਸਟ ਕੀਤੀ ਜਾਂਦੀ ਹੈ। ਜੋ ਯੂਥ ਨੂੰ ਨਾਲ ਲੈ ਕੇ ਚੱਲਣ ਦੀ, ਯੂਥ ਦੇ ਨਾਲ ਕੋਆਰਡੀਨੇਸ਼ਨ ਵਾਸਤੇ ਜੋ ਰਿਕੁਐਸਟ ਹੈ, ਉਹ US ਦੀਆਂ ਸੰਗਤਾਂ ਵੱਲੋਂ, ਕੈਲੀਫੋਰਨੀਆ ਦੀਆਂ ਸੰਗਤਾਂ ਦੇ ਵੱਲੋਂ ਉਹਨਾਂ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਉਸ ਦੇ ਉੱਤੇ ਧਿਆਨ ਦਿੱਤਾ ਜਾਵੇ। Hi, my name is Dan Wright. I am the council member for District 2 in the city of Stockton, and I'm here today to stand with the Punjabi farmers and the farmers in Haryana as well for against the abuses that they're suffering, right? The financial abuses that they're suffering. Farming is hard work, and it's sad to see that they're being treated in such a miserable manner, and their lives being made so much harder by these new laws that have been enacted. I'm here today to show that the Stockton City Council stands in support of action being taken to lessen these laws that are creating hardships for Punjabi and Haryana farmers. ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਅਖੀਰ ਤੱਕ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਭਰੀ। ਇਹਦੇ ਨਾਲ ਹੀ ਵਿਸ਼ੇਸ਼ ਧੰਨਵਾਦ ਗੁਰਦੁਆਰਾ ਸਾਹਿਬ ਟ੍ਰੇਸੀ ਦੀ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਇੱਥੋਂ ਦੇ ਸੋਰਸਿਸ ਸਾਰਾ ਕੁਝ ਵਰਤਣ ਦੀ ਅਤੇ ਐਡਾ ਵੱਡਾ ਪ੍ਰੋਗਰਾਮ ਕਰਨ ਦੀ ਇਜਾਜ਼ਤ ਦਿੱਤੀ। ਇਸ ਤੋਂ ਇਲਾਵਾ ਸਾਡੇ ਟਰਲਕ ਦੇ ਸੰਗਤ ਵੀਰ, ਉਹਨਾਂ ਨੇ ਜੋ ਚਾਹ ਪਕੌੜਿਆਂ ਦਾ ਲੰਗਰ ਸੀਗਾ ਉਹਦੀ ਸੇਵਾ ਲਈ ਉਹ ਲਗਾਤਾਰ ਲਾ ਕੇ ਰੱਖਿਆ, ਉਹਨਾਂ ਦਾ ਵੀ ਧੰਨਵਾਦ। ਸਾਡੇ ਸਿੱਖ ਪਰ ਹਿਊਮੈਨਿਟੀ ਵਾਲੇ ਵੀਰ ਪਹਿਲੇ ਦਿਨ ਤੋਂ ਸਾਡੇ ਨਾਲ ਪ੍ਰੋਗਰਾਮ ਲਈ ਸਾਰਿਆਂ ਨੂੰ ਕਾਲਾਂ ਕਰਕੇ ਸੱਦਣ ਦੀ ਲੱਗੇ ਰਹੇ, ਉਹਨਾਂ ਸਾਰਿਆਂ ਦਾ। ਗੁਰਦੁਆਰਾ ਸਾਹਿਬ ਫਰੀਮੌਂਟ ਦੀ ਕਮੇਟੀ, ਸਿੱਖ ਪੰਚਾਇਤ, ਭਾਜੀ ਜਸਵਿੰਦਰ ਸਿੰਘ ਜੰਡੀ ਹੋਣੀ ਅਤੇ ਸਾਰੇ ਉਹਨਾਂ ਦੇ ਸਾਥੀਆਂ ਨੇ 3 ਦਿਨ ਲਗਾਤਾਰ ਬੈਠ ਕੇ ਲਗਾਤਾਰ 4-4 ਘੰਟੇ ਦੀ ਜਿਹੜੀ ਫੋਨ ਬੈਂਕਿੰਗ ਆ, ਫੋਨ ਡਰਾਈਵ ਕਰਦੇ ਰਹੇ ਨੇ, ਸਾਰਿਆਂ ਨੂੰ ਕਾਲਾਂ ਕਰਕੇ ਸੰਗਤ ਨੂੰ ਆਉਣ ਲਈ ਪ੍ਰੇਰਿਆ। ਵਿਸ਼ੇਸ਼ ਧੰਨਵਾਦ ਸਾਰੀ ਕਮੇਟੀ ਦਾ।